जस टीवी देख रहे हो तुसी, मैं केपी सिंह टू द पॉइंट में तुहाडा सब का स्वागत करता। डेडलॉक कदों खत्म होगा, कदों रुटेगा? सारयां दे मन विच इक्को सवाल है। प्रधानमंत्री ये कहिंदे आ कि मैं एक फोन कॉल दूर है, तो किसान जथेबंदियां कहिंदियां फोन नंबर तो दिता नहीं, किहड़ी कॉल दूर हो तुसी? ये सब दे विचाले महापंचायतां लगातार चल रही, पार्लीमेंट का इजलास चल रहा, सरकार ते दबाव, किसानां दे आगू है जिहड़े उन्हां तों वी बहुत ज़्यादा दबाव इस वेले, कोई मन्ने ना मन्ने, पर गलबात जो टुटी हुई है तो उदो दबा दोनों धिर बहुत है। तो इसे कई सवाल पूछ रहे हैं, किसानों सरकार का सद्दा कदों? लोगों को भड़काया जा रहा है, जमीन चली जाएगी। पहला सुन लिए किसान जथेबंदियों के आगू क्या की रहे हैं। वो बोलता है परजीवी, आंदोलन जीवी, FDI, ये सब क्या बातें हैं? बल्कि ये कोई सिंसियर बातें हैं? आप, एक इतना बड़ा आंदोलन है, इस आंदोलन में पूरे देश के लोग लगे हुए हैं, उसमें इस तरह का वो करना, वो भी पार्लियामेंट में, ये कहा कि बात, इससे टोटल नॉन सीरियसनेस गवर्नमेंट का जो है, और इसका खंडाजा इनको भुगतना पड़ रहा है। जैसे युद्धवीर जी ने आज कहा कि लोग ऐसे आ रहे हैं, और अल्टीमेटली ये लोगों का गुस्सा आ रहा है इनकी तरफ। ये पहले प्रधानमंत्री है जो इस तरह से कर रहे हैं। मुझे लगता है कि इनको कोई ना तो अपने देश से, ना अपनी कौम से, ना अपने किसानों से, ना अपने लोगों से कोई प्यार नहीं है। ये बड़े जो जिनको बेच रहे हैं देश, ये अपने अंबानी अडानी और दूसरे कॉर्पोरेट्स, जो उनके साथ ही इनका लगाव है, हमारे साथ नहीं। देश के किसानों से एक तरह से मजाक कर रहे हैं कि एक कॉल की दूरी है। अब ये कॉल बताओ, कॉल तो उन्हीं को करनी है ना, और हम तो यहाँ बैठे हुए हैं। 11 बार उन्होंने बुलाए, 11 बार गए, 11 बार में तो बात नहीं निपटी। 12वें बार बुलाएंगे तो भी जाएंगे, हमने तो कभी इनकार किया ही नहीं जाने से। और उसके बावजूद वो ये कहे कॉल की दूरी, और वो कॉल कब होगी, वो कितने दिन में होगी, कितने साल में होगी, अब नहीं पता। ये मतलब प्रधानमंत्री के लेवल का तो ये बात होनी भी नहीं चाहिए। वो तो पहले जैसे वे बातचीत करते थे, उनके पास में पूरा सिस्टम है। पहले ही वे संयुक्त मोर्चे के पास में कॉल आती थी उनकी, उनको मीटिंग करनी होती थी। वो तो एक कहने की बात है कि हम एक फोन कर ले तो हम बात कर लेंगे, उस तरह का अभी सरकार का कोई मैसेज नहीं है। प्रधानमंत्री जी ने नंबर नहीं दिया, बात तो हम कर लेते, लेकिन उन्होंने नंबर नहीं दिया कि कौन से नंबर पे बात करनी है। वड़ा सवाल इस डिबेट के जो पुछांगे असी, वड़ा सवाल असी यह पुछांगे, किसान जथेबंदियां ते केंद्र सरकार विच गलबात लई किहड़ा माहौल तैयार किया जा रहा? इस सवाल ते चर्चा करांगे। पैनल साडा मौजूद हैगा, उन्हां दा तारफ करा रहे हैं फटाफट। राजीव दारा हरियाणा दे स्वराज इंडिया दे इंचार्ज ने, ते किसान जथेबंदियां दी हर एक गतिविधि ते इह नज़र रख रहे हैं, जय किसान अंदोलन नाल जुड़े हुए। राजीव दारा साहब, बहुत स्वागत है तुहाडा। राणा बलजीत सिंह चहल कांग्रेस दे बुला रहे हैं, अहबाब गरेवाल आम आदमी पार्टी दे बुला रहे हैं, ते प्रोफेसर मनीष सिंह पोलिटिकल एनालिस्ट ने, सारे मेहमानों का बहुत स्वागत करते हैं। असं BJP इन्हां डिबेट्स में शामिल नहीं हो रही, कहिंदे नगर कौंसल चोणां, नगर निगम चोणां साडा ध्यान उधर है, जदों उह खत्म हो जाणगीआं फिर देखदे हां BJP आउंदी कि नहीं आउंदी, असीं तां इंतजार कर रहे हैं। अरजीत दारा, जिस तरीके नाल सद्दे दी गल कीती गई है किसान जथेबंदियां वल्लों, इउं लगदा कि दोनों धिरां ही आपदे आप नूं इह दिखा रहीआं, असीं तैयार हैं, सिर्फ लोकां विच इक सुनेहा जावे तैयार है, पर उस तैयारी दे विचाले पहल कोई भी नहीं कर रहा। अरजीत दारा, देखो जिथे तक तुसीं पहल दी गल कीती, तुहानूं उह वक्त याद होएगा जदों केंद्र सरकार ने किसान जथेबंदियों नूं कहा कि तुसीं हुण प्रपोजल लैके आओ, असीं उह प्रपोजल ते गल करन नूं तैयार हाँ। किसान जथेबंदियों ने स्पैसीफिकली 4 प्रपोजल लिखियां, उहदे विच इह भी कहा कि इस क्रम दे विच इह प्रपोजल बारे गल होनी चाहीदी है। उस तों बाद गल शुरू होई, फिर सरकार ने उदों आ के, तुहानूं याद होएगा सुप्रीम कोर्ट दे विच केस आया, सुप्रीम कोर्ट दे बेंच ने कहा सरकार नूं कि तुसीं 3 कानूनां दे लागू होण नूं रोकना चाहते हो, जो विड्रो हले एबसटेन कर दो, रोक दो कि केस का फैसला हुण तक लागू नहीं होणगे, तो गल अगे वध सकती है। सरकार इस गल ते नहीं मन्नी, सरकार ने उत्थे कोई अंडरटेकिंग नहीं दी, कोई गल नहीं की। जो सुप्रीम कोर्ट ने वो इंप्लीमेंटेशन स्टे करती, उस तो बाद सरकार ने एक प्रस्ताव दिता कि जे तुसीं कहने हो तो असीं 18 महीने वास्ते इहनूं स्टे कर देने इंप्लीमेंटेशन नूं, ते तुसीं फिर अगले धरना चुक लो, आपका मोर्चा चुक लो, अंदोलन रोक दो, फिर आपां गलबात करते रहेंगे। हुण तुसीं दसो, सुप्रीम कोर्ट ने स्टे कर रखिया सी, उन्हां दा प्रस्ताव यह सी कि तुसीं, असीं इंप्लीमेंटेशन स्टे कर देंगे, यह प्रस्ताव है जिहड़ा सुप्रीम कोर्ट ने कर रखिया सी, उहदे बारे सरकार की कर रही सी? सरकार का कोई प्रस्ताव है नहीं सी।
किसानों ने विचार किया, किसान जथेबंदियों ने एक राय होकर उन्होंने कहा यह सानू स्वीकार नहीं गा। उन्होंने जाके सरकार को एक गल दस दी, उस तो सरकार ने उदन तुम्हें याद होएगा उदन सरकार ने उदन कोई गल ही नहीं की, पहला पांच मिनट गल की, दस मिनट गल की, फिर ब्रेक करते तीन घंटे की, फिर आए तो क्या जी ये प्रस्ताव तो अगे सोचते हो तो असं गल करांगे, तुसी जाओ जे साडा प्रस्ताव मंजूर होए सानू दस दिओ असं ये कर देंगे। भी करना की सी, वो तो स्टेप पहले ही होया पिया। इस करके किसान जथेबंदियां ने शुरू तो आपदे नुक्ते साफ किए हुए ने, प्रस्ताव साफ दिते हुए ने, तिने काले कानून रद्द किए जा, MSP ते फसलों की खरीद की गारंटी का कानून बने, ये उन्होंने कहा है। सरकार इस बारे जो अगे गल करना चाहे किसान यूनियन तैयार ने। ठीक है, सरकार ये कहती है कि असं आपके जोड़ा मत है उनते खड़े हुए हैं। मैं पोलीटल पार्टियों को बाद जाऊँगा। प्रसमनजीत सिंह यूँ लगता पाया कि किसान जथेबंदियों की जी हूँ भाषा जी साढ़े सामने आ रही है उन्हें इं जापता पाया कि किसान जथेबंदियां हूँ बिना शर्त गलबात करने तैयार बैठिया ने। प्रसमनजीत सिंह तुम्हें इं लगता है बिना शर्त तो गलबात तैयार बैठिया ने? KP सिंह जी आवाज़ बिल्कुल नहीं ताड़ी पहुँच रही, थोड़ी जी दोबारा आवाज़। हाँ मैं कह रहा सी प्रसमनजीत सिंह इं लगता पाया कि किसान जथेबंदियां हूँ बिना शर्त गलबात तैयार बैठी हैं, क्योंकि ये सारा घटनाक्रम 26 जनवरी तो बाद बदल चुके हैं। प्रसमनजीत सिंह जिहड़ियां शर्तां पहले रखिया जा रही सी शर्तां हुण नरम हो रही हैं, इं लगता पाया प्रसमनजीत सिंह कि नहीं लगता पाया अजे भी? नहीं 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 बिल्कुल ठीक है। देखो किसान जथेबंदियां बंद तो ही कभी भी उन्होंने इस गल का नहीं इतराज किया कि तुम बार बार मीटिंग को कर रहे हैं असं तुम नहीं तो कह सकते सू भी मन में कभी कभी गुस्सा आता सीगा कि बार बार सानू जी आ कर लो करी जाते एको बारी कह के तो उत्थे बार बार जाने की लोड़ नहीं है। पर उन्होंने सियाण तो इस गल सी कि सरकार को कोई हथियार इस गल का ना मिले कि किसान जोड़े आकड़ी बैठे आ असी तो उन्होंने कुछ ना कुछ देना से लैंड नहीं आ रहे, इस करके उन्होंने हर वो मीटिंग जी ना चाहदियाँ हो भी अटेंड की। 11 मीटिंग थोड़ी नहीं होंगे इस वे प्रधानमंत्री के भाषण राज्यसभा के लोग सभा तो बाद साफ नज़र आ गया है कि प्रधानमंत्री घट्टो घट्ट। मैं छोटा ब्रेक ले लवा प्रसमनजीत सिंह वापस आ रहा मैं थोड़े को, मेरे को आवाज़ तो थोड़ी प्रॉपर नहीं पहुँच पा रही। एक छोटा ब्रेक लवेंगे, ब्रेक तो वापस आएंगे। किसानों को सरकार का सद्दा कदों? बहुत सारे सवाल है तो उन्होंने सवालों के जवाब लै रहे हैं। असं पुछने किसान जथेबंदियों केंद्र सरकार से गलबात लई किहड़ा माहौल तैयार किया जा रहा है? प्रसमनजीत सिंह तुसीं अपनी गल पूरी कर लो सर। मेरा सवाल यह सीगा कि किसान जथेबंदियां पहलां नालों हुण नरम नज़र आ रही तुहानूं जां नहीं, सीधा सवाल है सर। पहला नहीं नहीं देखो पहला भी बिल्कुल नरम सीगा, उन्होंने किसी गल का कभी कोई आकड़ नहीं दिखाई। हालांकि सगों पीयूष गोयल अपनियां इन्हां मीटिंगां दे विच कई बार बड़ा आकड़ू ते उस किस्म का रवैया उन्हां दा रहा, पर किसानां वल्लों हमेशा नरम रवैया सीगा क्योंकि मैनूं लगदा उन्होंने बहुत ही जिम्मेवार लीडरां वल्लों कलैक्टिव लीडरशिप वजों जिहड़ा अपना रोल निभाया जिहदा सानूं बैठियां मैं जिवें पहलां कह रहा सी सगों लगदा सीगा कि इह लीडरशिप जिहड़ी आ कई बार कि इन्हों हम बार बार नहीं। प्रसमनजीत सिंह मेरा सवाल मेरे सवाल का कंटैक्सट कुछ होर संदर्भ कुछ होर। मैं सवाल ये कर रहा है कि बिना शर्त किसान जथेबंदियां हुण गलबात लई तैयार है? पहला तो शर्त रखी जा रही थी ना कि तुम तिने कानून रद्द करो, हुण इहो जिहे संकेत दिते जा रहे हैं तुहानूं इहो लगता है कि जे तुम सोधा करोगे तो भी असीं उहदे लई कुछ सोचण ते विचार कर सकते हैं, जे तुसीं MSP ते कानून बना दोगे तो भी उनते विचार किया जा सकता है? KP सिंह जदों भी कोई मूवमेंट चलती है सानू फलैक्सीबल तो होना पैंदा आ, सानू लगो ये नहीं कि दोवें धिरां चों ही, जे दोवें धिरां चों कोई भी एक धिर बिल्कुल जिहनूं पंजाबी च कहिंदे आ लोहे दा थण बन के बैठ जाणगे कि असीं ते एक इंच पिछे नहीं हटणा जां असीं कोई भी होर रस्ता नहीं लभणा, उहदे विच फिर थोड़ा जिहा डायलॉग दे विच मुश्किल आउंदी है। सरकार दी एक इज्जत दा मामला ही नहीं है, उहनां लई पूरी सरकार दे उत्ते इक सवालिया चिन्ह दा मामला हैगा। ये तो गल उन्होंने साफ करती है प्रधानमंत्री ने कि असी कानून वापस नहीं लैने, हुण अगला विकल्प की रहिंदा जां ते असी इस गल ते बैठ जाइए असी भी दो साल आने वाले कि असी ये कानून वापस करके जाना, नहीं तो असी तो इत्थे बैठ के 2024 तक जां ते जिस तरह 2 अक्तूबर का टिकायत ने कहता जां ये है कि इहो जिहा तरीका कढ़िया जाए कि सोटी भी ना टुटे सप भी मर जाए भी कानून जिहड़े आ उह बिल्कुल खत्म भी हो जाण उन्हां दा रहे भी ना ਤੇ ਉਹਨੂੰ ਵਾਪਸੀ ਵਾਲਾ ਸ਼ਬਦ ਜਿਹੜਾ ਵਿੱਚੋਂ ਨਾ ਵੀ ਹੋਵੇ ਤੇ ਤਾਂ ਵੀ ਚੱਲ ਜੇ। ਮੇਰਾ ਖਿਆਲ ਹੈ ਕਿ ਕਿਸਾਨ ਲੀਡਰਸ਼ਿਪ ਦੇ ਵਿੱਚ ਇਸ ਕਿਸਮ ਦਾ ਰਿਵਿਊ ਤੇ ਹੋ ਹੀ ਰਿਹਾ, ਉਹਨਾਂ ਨੂੰ ਵੀ ਪਤਾ ਕਿ ਆਪਾਂ ਕਿੰਨੀ ਦੇਰ ਕਿੰਨਾ ਲੰਮਾ ਸਮਾਂ ਇੱਥੇ ਬੈਠਾਂਗੇ। ਜੇ ਰਿਵਿਊ ਹੋ ਰਿਹਾ ਤੇ ਪੋਜ਼ਿਟਿਵ ਗੱਲ ਹੈ, ਕੋਈ ਰਾਹ ਕੱਢਣਾ ਚਾਹੀਦਾ। ਸਾਡਾ ਮਤਲਬ ਸਰਕਾਰ ਨੂੰ ਢਾਉਣਾ ਨਹੀਂ ਹੈ, ਸਾਡਾ ਮਤਲਬ ਇਹ ਹੈ ਕਿ ਜੋ ਸਾਡੇ ਨਾਲ ਧੱਕਾ ਹੋ ਰਿਹਾ ਉਹਦੇ ਵਿੱਚ ਕਿਸਾਨੀ ਨੂੰ ਔਰ ਆਮ ਜਨਤਾ ਨੂੰ ਕਿਵੇਂ ਬਚਾਉਣਾ ਉਹਦੇ ਵਿੱਚ ਕੋਈ ਰਾਹ ਜਿਹੜਾ ਬਿਲਕੁਲ ਦੋਵਾਂ ਧਿਰਾਂ ਨੂੰ ਮਿਲ ਕੇ ਕੱਢ ਲੈਣਾ ਚਾਹੀਦਾ। ਠੀਕ ਹੈ, ਤੁਸੀਂ ਕਿਹਾ ਫਲੈਕਸੀਬਲ ਹੋਣਾ ਚਾਹੀਦਾ। ਰਾਣਾ ਬਲਜੀਤ ਚਹਿਲ ਤੁਹਾਡੇ ਲੀਡਰ ਕਹਿ ਰਹੇ ਹਮ ਦੋ ਹਮਾਰੇ ਦੋ, ਇਹ ਕਿਉਂ ਕਹਿ ਰਹੇ ਹੋ ਤੁਸੀਂ? ਬਿਲਕੁਲ ਜੀ, ਜਿਸ ਤਰ੍ਹਾਂ
ਬਿੱਲਾਂ ਨੂੰ ਪਾਸ ਕੀਤਾ ਗਿਆ ਸੈਂਟਰ ਗਵਰਨਮੈਂਟ ਦੇ ਵਿੱਚ ਦੋ ਬੰਦਿਆਂ ਦੀ ਚੱਲਦੀ ਆ ਤੇ ਦੋ ਬੰਦਿਆਂ ਵਾਸਤੇ ਭਲਾ ਕੀਤਾ ਜਾਂਦਾ ਜਵਾਕਾਂ ਦਾ ਹੀ ਭਲਾ ਕਰਦੇ ਆ ਆਪਾਂ ਤੇ ਉਸੇ ਸੰਦਰਭ ਦੇ ਵਿੱਚ ਰਾਹੁਲ ਜੀ ਨੇ ਆਖਿਆ ਹਮ ਦੋ ਹਮਾਰੇ ਦੋ ਮੋਦੀ ਅਮਿਤ ਸ਼ਾਹ ਹੋ ਗਏ ਉਧਰੋਂ ਅੰਬਾਨੀ ਅਡਾਨੀ ਹੋ ਗਏ ਨਹੀਂ ਨਹੀਂ ਰਾਣਾ ਬਾਜੀ ਚੱਲ ਮਸਲਾ ਇਹ ਹੈਗਾ ਕਹਿੰਦੇ ਵੀ ਕਿਸਾਨਾਂ ਤੇ ਸਰਕਾਰ ਵਿੱਚ ਤਾਂ ਗੱਲਬਾਤ ਵੱਧ ਜਾਂਦੀ ਪਰ ਜੇ ਤੁਹਾਡੇ ਵਰਗੀਆਂ ਵਿਰੋਧੀ ਧਿਰਾਂ ਹੈਗੀਆਂ ਉਹ ਗੱਲਬਾਤ ਬਣ ਨਹੀਂ ਦਿੰਦੀਆਂ ਨਾ ਤੁਹਾਡਾ ਆਪਦਾ ਕੁਛ ਬੰਦਾ ਸਵਰਦਾ ਪਿਆ ਨਾ ਤੁਸੀਂ ਕਿਸਾਨਾਂ ਦਾ ਕੁਛ ਬਣਦੇ ਰਹੇ ਹੋ ਇਹੋ ਜਿਹੇ ਸਵਾਲ ਉੱਠਣੇ ਸ਼ੁਰੂ ਹੋ ਗਿਆ ਕਿਉਂਕਿ ਸਿਆਸਤ ਕਹਿੰਦੇ ਐਂਟਰੀ ਕਰਦੀ ਹੈ ਵਿੱਚ ਤੇ ਕਿਸਾਨਾਂ ਲਈ ਮੁਸ਼ਕਲ ਖੜੀ ਕਰਦੇ ਪਏ ਤੁਸੀਂ ਲੋਕ ਇਦਾਂ ਦੀ ਗੱਲ ਹੈਗੀ ਆ ਨਹੀਂ ਕੇਪੀ ਸਿੰਘ ਜੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਜੋ ਕਿਸਾਨਾਂ ਤੇ ਸ਼ੁਰੂ ਤੋਂ ਪਹਿਲੇ ਦਿਨ ਦੇ ਉੱਪਰ ਜਿਵੇਂ ਆਖਿਆ ਸੀ ਕਿ ਰਾਜਨੀਤਿਕ ਪਾਰਟੀਆਂ ਦੂਰ ਰਹਿਣ ਇਸ ਮਸਲੇ ਤੋਂ ਦੂਰ ਹੀ ਰਹੀਆਂ ਉਸ ਤੋਂ ਬਾਅਦ ਜੇ ਕਿਤੇ ਗਾਜ਼ੀਪੁਰ ਦੀ ਸਟੇਜ ਨੂੰ ਲੈ ਕੇ ਉੱਥੇ ਸ਼ੇਅਰ ਕੀਤੀ ਗਈ ਪੋਲੀਟੀਕਲ ਪਾਰਟੀ ਬਣੀਆਂ ਉਹ ਵੀ ਚਲੋ ਇਹਨਾਂ ਦੀ ਜਿਹੜੇ ਰਿਕੁਐਸਟ ਕਹਿ ਤਾਂ ਉਹਨਾਂ ਨੇ ਇੱਕ ਸੱਦਾ ਦਿੱਤਾ ਗਿਆ ਸੀ ਕੋਈ ਵੀ ਪੋਲੀਟੀਕਲ ਬੰਦਾ ਆ ਕੇ ਉੱਥੇ ਸਟੇਜ ਦੇ ਉੱਪਰ ਆ ਸਕਦਾ ਪਰ ਜੇ ਤੁਸੀਂ ਆਖੋ ਵੀ ਇਹ ਜਿਹੜਾ ਇੱਕ ਸਮਝੌਤਾ ਇਹ ਪਾਰਟੀਆਂ ਪੋਲੀਟੀਕਲ ਪਾਰਟੀਆਂ ਓਪੋਜੀਸ਼ਨ ਵਾਲੀਆਂ ਨੇ ਹੋਣ ਦਿੰਦੀਆਂ ਬਿਲਕੁਲ ਗਲਤ ਗੱਲ ਆ ਕਿਉਂਕਿ ਜੋ ਇੱਕ ਮੋਦੀ ਸਾਹਿਬ ਦੀ ਸ਼ੁਰੂ ਤੋਂ ਅੜੀ ਆ ਤੇ ਕਿਸਾਨਾਂ ਦੀ ਸੀ ਕਿ ਅਸੀਂ ਤਿੰਨੇ ਬਿੱਲ ਰੱਦ ਕਰਾਉਣੇ ਆ ਮੋਦੀ ਸਾਹਿਬ ਦੀ ਸੀ ਕਿ ਇਹਦੇ ਵਿੱਚ ਜੀ ਅਮੈਂਡਮੈਂਟ ਹੋ ਸਕਦੀ ਆ ਹੋਰ ਕੁਝ ਨਹੀਂ ਹੋ ਸਕਦਾ ਉਹ ਉਸੇ ਜੇ ਖਿੱਚੋ ਤਾਣ ਚੱਲ ਰਹੀ ਸੀ ਜਿਹਦਾ ਕਿ ਹੁਣ ਤੁਹਾਨੂੰ ਸਾਰਾ ਸਾਹਮਣੇ ਆ ਹੀ ਗਿਆ ਜੋ ਕਿ ਆ ਠੀਕ ਹੈ ਅਹਿਬਾਬ ਗਰੇਵਾਲ ਜੀ ਆਮ ਆਦਮੀ ਪਾਰਟੀ ਕੀ ਸੋਚਦੀ ਪਈ ਹੈ ਕਿਉਂਕਿ ਤੁਸੀਂ ਤਾਂ ਅੰਦੋਲਨਾਂ ਚੋਂ ਨਿਕਲੀ ਹੋਈ ਪਾਰਟੀ ਹੋ ਇਸ ਅੰਦੋਲਨ ਦੇ ਵਿੱਚ ਥੋੜ੍ਹਾ ਜਿਹਾ ਫਲੈਕਸੀਬਲ ਹੋਣਾ ਚਾਹੀਦਾ ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਕਹਿੰਦੇ ਆ ਥੋੜ੍ਹੇ ਕਦਮ ਪਿੱਛੇ ਹਟਾ ਲੈਣੇ ਚਾਹੀਦੇ ਆ ਇਹ ਤਾਂ ਨਹੀਂ ਇਹ ਕਹਿ ਰਹੇ ਫਲੈਕਸੀਬਲ ਸ਼ਬਦ ਵਰਤ ਰਹੇ ਆ ਤੁਹਾਨੂੰ ਇਹ ਲੱਗਦਾ ਕਿ ਕਿਸੇ ਨਾ ਕਿਸੇ ਨੂੰ ਧਿਰ ਨੂੰ ਤਾਂ ਕਦਮ ਥੋੜ੍ਹੇ ਪਿੱਛੇ ਹਟਾਉਣੇ ਪੈਣਗੇ ਅਹਿਬਾਬ ਗਰੇਵਾਲ ਕੇਪੀ ਸਿੰਘ ਜੀ ਦੇਖੋ ਤਾਲੀ ਨਾ ਇੱਕ ਹੱਥ ਨਾਲ ਨਹੀਂ ਵੱਜਦੀ ਬੜੀ ਮੰਦਭਾਗੀ ਗੱਲ ਹੈ ਕਿ ਪ੍ਰਧਾਨ ਮੰਤਰੀ ਜੀ ਜਿਹੜਾ ਭਾਸ਼ਣ ਦਿੰਦੇ ਨੇ ਲੋਕ ਸਭਾ ਤੇ ਰਾਜ ਸਭਾ 'ਚ ਉੱਥੇ ਜਿਹੋ ਜਿਹੀ ਸ਼ਬਦਾਵਲੀ ਇਸਤੇਮਾਲ ਕਰਦੇ ਕਿਸਾਨ ਆਗੂਆਂ ਲਈ ਉੱਥੋਂ ਉਹ ਤਾਂ ਆਪਣੀ ਸਾਈਡ ਆਪਣਾ ਪੱਖ ਰੱਖ ਰਹੇ ਨੇ ਪਹਿਲੀ ਗੱਲ ਦੂਜੀ ਗੱਲ ਜਦੋਂ ਤੁਸੀਂ 40 ਚੋਂ 30 ਕਿਸਾਨ ਆਗੂਆਂ ਤੇ ਗੰਭੀਰ ਤੁਸੀਂ ਕ੍ਰਿਮੀਨਲ ਚਾਰਜਸ ਲਾ ਦਿੰਦੇ ਹੋ ਤਾਂ ਉਹ ਕਿਸ ਤਰੀਕੇ ਨਾਲ ਗੱਲ ਕਰਨ ਜਿਹੜੀਆਂ ਮਹਾਪੰਚਾਇਤਾਂ ਹੋ ਰਹੀਆਂ ਮੈਂ ਸੋਚਦਾ ਕਿਸਾਨਾਂ ਨੂੰ ਮਜਬੂਰ ਹੋ ਕੇ ਇਹ ਜਿਹੜੀ ਆਲਰੇਡੀ ਇੰਨੀ ਮੈਸਿਵ ਮੋਬਲਾਈਜੇਸ਼ਨ ਸੀ ਇਹਨੂੰ ਹੋਰ ਵੱਡੀ ਕਰਨ ਦੀ ਲੋੜ ਮਹਿਸੂਸ ਹੋ ਰਹੀ ਹੈ ਤਾਂ ਕਿ ਸਰਕਾਰ ਜਿਹੜਾ 26 ਤਰੀਕ ਦਾ ਜਿਹੜਾ ਬੜਾ ਅਨਫੋਰਚੁਨੇਟ ਇੰਸੀਡੈਂਟ ਹੋਇਆ ਚਲੋ ਜੋ ਵੀ ਉਹਦੇ ਲਈ ਬਲੇਮ ਕਰਨ ਨੂੰ ਹੋਇਆ ਸਾਹਮਣੇ ਆਉਣਾ ਚਾਹੀਦਾ ਬਟ ਸਰਕਾਰ ਦੇ ਜਿਹੜੇ ਹੱਥਕੰਡੇ ਹੈ ਤੇ ਸਰਕਾਰ ਦੀ ਜਿਹੜੀ ਅੱਜ ਤੱਕ ਦਾ 6 ਸਾਲ ਦਾ ਰਵੱਈਆ ਰਿਹਾ ਕਿ ਅਸੀਂ ਜੋ ਕਹਿ ਤਾਂ ਅਸੀਂ ਫਲੈਕਸੀਬਲ ਨਹੀਂ ਹੋਣਾ ਉਹਨਾਂ ਨੂੰ ਕਿਸੇ ਤਰੀਕੇ ਦਿਖਾਉਣ ਲਈ ਕਿ ਵਾਕਈ ਪੀਪਲਸ ਮੂਵਮੈਂਟ ਬਣ ਗਈ ਹੈ ਤੇ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਕੰਪਰੋਮਾਈਜ਼ ਕਰਨਾ ਪਏਗਾ ਠੀਕ ਹੈ ਅਹਿਬਾਬ ਗਰੇਵਾਲ ਜੀ ਜਿਹੜੀ ਅਹਿਬਾਬ ਗਰੇਵਾਲ ਜੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ 26 ਜਨਵਰੀ ਵਾਲਾ ਜਿਹੜਾ ਇਨਸੀਡੈਂਟ ਹੋਇਆ ਸਰ ਉੱਥੇ ਕੋਈ ਵੀ ਇਨਸੀਡੈਂਟ ਵਾਪਰਦਾ ਤੁਹਾਡੀ ਸਰਕਾਰ ਤੁਹਾਡੀ ਪਾਰਟੀ ਬਹੁਤ ਬੇਵਾਕੀ ਨਾਲ ਬੋਲਦੀ ਹੈ ਕਿਸਾਨ ਜਥੇਬੰਦੀਆਂ ਦੇ ਆਗੂ ਇਹ ਗੱਲ ਵਾਰ-ਵਾਰ ਕਹਿ ਰਹੇ ਹੈ ਕਿ ਜਿਹੜੇ ਰਾਹ ਤੇ ਅਸੀਂ ਜਾਣਾ ਸੀ ਜਿਹੜਾ ਰੂਟ ਪਲਾਨ ਕੀਤਾ ਗਿਆ ਸੀ ਉੱਥੇ ਬੈਰੀਕੇਡਿੰਗ ਲਾਈ ਹੋਈ ਸੀ ਸਰ ਤੁਹਾਡਾ ਕੋਈ ਕਮੈਂਟ ਨਹੀਂ ਆ ਰਿਹਾ ਤੇ ਕਿਉਂ ਨਹੀਂ ਆ ਰਿਹਾ ਸਰ ਅਸੀਂ ਤਾਂ ਸ਼ਰਿਆਮ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਇਹ ਟੋਟਲ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉੱਥੇ ਵਾਇਲੈਂਸ ਕਰਾਈ ਗਈ ਹੈ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਜਿਸ ਤਰੀਕੇ ਦਾ ਦਿੱਲੀ ਪੁਲਿਸ ਦਾ ਜੋ ਰਵੱਈਆ ਸੀ ਜੋ ਐਟੀਟਿਊਡ ਸੀ ਕਿਸਾਨਾਂ ਦੇ ਪ੍ਰਤੀ ਨਹੀਂ ਅਹਿਬਾਬ ਗਰੇਵਾਲ ਜੀ ਅਹਿਬਾਬ ਗਰੇਵਾਲ ਜੀ ਮੇਰਾ ਸਵਾਲ ਹੋਰ ਸੀ ਸਰ ਮੇਰਾ ਸਵਾਲ ਇਹ ਸੀਗਾ ਤੁਸੀਂ ਤਾਂ ਸਾਰੀ ਦਿੱਲੀ ਸੀਸੀਟੀਵੀ ਲਾਏ ਹੋਏ ਸਰ ਪਹਿਲੀ ਸਰਕਾਰ ਵੇਲੇ ਤੁਸੀਂ ਅਨਾਊਂਸਮੈਂਟ ਕੀਤੀ ਸੀ ਸਾਰੀ ਇਹ ਉਹ ਸੀਸੀਟੀਵੀ ਫੁਟੇਜ ਤੁਸੀਂ ਕੱਢ ਕੇ ਦਿਓ ਨਾ ਜੀ ਦਿੱਲੀ ਪੁਲਿਸ ਨੇ ਜਿੱਥੇ ਵਧੀਕੀਆਂ ਕੀਤੀਆਂ ਦੱਸੋ ਸਾਹਮਣੇ ਰੱਖੋ ਸਾਰੀਆਂ ਚੀਜ਼ਾਂ ਆਪ ਸਰਕਾਰ ਨੇ ਕੱਲੀ ਸੀਸੀਟੀਵੀ ਪੁਲਿਸ ਦੀ ਜਿਹੜੀ ਫੁਟੇਜ ਹੈ ਕੱਲੀ ਦਿੱਲੀ ਪੁਲਿਸ ਦੀ ਵਧੀਕੀਆਂ ਨਹੀਂ ਉਹਨਾਂ ਨੇ ਜਿਹੜਾ 97% ਕਿਸਾਨ ਜਿਹੜਾ ਪੀਸਫੁਲ ਤੌਰ ਤੇ ਆਪਣੀ ਪਰੇਡ ਕੰਪਲੀਟ ਕਰਕੇ ਵਾਪਸ ਆ ਗਏ ਉਹਦਾ ਵੀ ਪ੍ਰੋਪਰ ਰਿਕਾਰਡ ਦਿੱਤਾ ਸਰ ਪਰ ਗੱਲ ਸਿਰਫ ਇਹ ਹੈ ਕਿ ਸਾਹਮਣੇ ਸੁਣਨ ਵਾਲਾ ਤਾਂ ਕੋਈ ਹੋਵੇ ਜਦੋਂ ਦਿੱਲੀ ਪੁਲਿਸ ਤੇ ਹੋਮ ਮਿਨਿਸਟਰੀ ਦੇ ਅੰਡਰ ਹੈ ਤੁਸੀਂ ਜਿੰਨੇ ਮਰਜ਼ੀ ਸਬੂਤ ਉਹਨਾਂ ਦੇ ਖਿਲਾਫ ਦੇ ਲਓ ਉਹਨਾਂ ਨੇ ਦੇਖਣੇ ਥੋੜੀ ਹੈ ਅਸੀਂ ਤਾਂ ਬਾਰ ਬਾਰ ਕਹਿ ਰਹੇ ਹਾਂ ਕਿ ਪਲੀਜ਼ ਆਹ ਚੈੱਕ ਕਰੋ ਆਹ ਤੁਸੀਂ ਆਈਡੈਂਟੀਫਾਈ ਕਰੋ ਬੰਦੇ ਤੇ ਸਜ਼ਾ ਦਿਓ ਉਹ ਕਰਨ ਨੂੰ ਯਾਰ ਰਾਜੀ ਨਹੀਂ ਉਹ ਤਾਂ ਆਪਣੇ ਘੋੜੇ ਦੜਾ ਰਹੇ ਨੇ ਠੀਕ ਅਰਜੀ ਵਧਾਰਾ ਉਹ ਤਾਂ ਦਿੱਲੀ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਸਾਰੇ ਐਵੀਡੈਂਸ ਦਿੱਤੇ ਸਰ ਇਹ ਤਾਂ ਇਨਵੈਸਟੀਗੇਟਿੰਗ ਏਜੰਸੀ ਜਾਣਦੀ ਹੈ ਤੇ ਦਿੱਲੀ ਸਰਕਾਰ ਜਾਣਦੀ ਹੈ ਪਰ ਪਬਲਿਕ ਡਿਸਕੋਰਸ ਦੇ ਵਿੱਚ ਪਬਲਿਕ ਵਿਊ ਦੇ ਵਿੱਚ ਆਏ ਹੁਣ ਇਹ ਮੈਂ ਨਹੀਂ ਵੇਖੇ ਕਿ ਇਹ ਹੋਇਆ ਹੋਵੇ ਕਿ ਸਰਕਾਰ ਦੇ ਕਿਸੇ ਮੰਤਰੀ ਨੇ ਕਿਸੇ ਲੀਡਰ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੋਵੇ ਕਿ ਸਾਡੇ ਕੋਲ ਸੀਸੀਟੀਵੀ ਕੈਮਰਾਜ਼ ਨੇ ਤੇ ਇਹ ਸਾਡੇ ਕੈਮਰਾਜ਼ ਆ ਦੱਸਦੇ ਨੇ ਤੇ ਪੁਲਿਸ ਇਸ ਤੋਂ ਵਿਪਰੀਤ ਕਿਉਂ ਜਾ ਰਹੀ ਹੈ ਇਹ ਕਿਤੇ ਪਬਲਿਕ ਡਿਸਕੋਰਸ 'ਚ ਮੈਂ ਨਹੀਂ ਵੇਖਿਆ ਕਿਤੇ ਵੀਡੀਓ ਮੈਂ ਨਹੀਂ ਵੇਖਿਆ ਮੈਨੂੰ ਇਸ ਕਰਕੇ ਜਾਣਕਾਰੀ ਨਹੀਂ ਆ ਰਿਹਾ ਬਾਬ ਜੀ ਆ ਰਿਹਾ ਵਾਪਸ ਉਹਨਾਂ ਨੂੰ ਕੀ ਦਿੱਤਾ ਹੈ ਉਹ ਜਿਹੜਾ ਕਹਿ ਰਹੇ ਨੇ ਹੋ ਸਕਦਾ ਠੀਕ ਹੋਵੇ ਪਰ ਇਹ ਤਾਂ ਇੰਟੈਲੀਜੈਂਸ ਏਜੰਸੀਆਂ ਜਾਂ ਇਨਵੈਸਟੀਗੇਟਿੰਗ ਏਜੰਸੀਆਂ ਇਸ ਤਰ੍ਹਾਂ ਤੇ ਨਹੀਂ ਇਸ ਟਾਈਮ 'ਤੇ ਨਹੀਂ ਦੱਸਣਗੀਆਂ ਉਹ ਉਹਦੇ ਮੁਤਾਬਿਕ ਫੈਸਲਾ ਕਰਨਗੀਆਂ ਜਾਂ ਨਹੀਂ ਕਰਨਗੀਆਂ ਜਿਹੋ ਜਿਹਾ ਦਿੱਲੀ ਪੁਲਿਸ ਦਾ ਵੀ ਵਿਤਾਰਾ ਰਿਹਾ ਉਸ ਤਰ੍ਹਾਂ ਕਦੇ ਮੰਨਦੀਆਂ ਨਹੀਂ ਉਹ ਠੀਕ ਗੱਲ ਅਸੀਂ ਨਹੀਂ ਤੁਰਦੀਆਂ ਮੈਨੂੰ ਲੱਗਦਾ ਕਿ ਬਹੁਤ ਇੰਪੋਰਟੈਂਟ ਗੱਲ ਹੈ ਕਿ ਜੇ ਸੀਸੀਟੀਵੀ
ਉਹ ਕੈਮਰੇ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਨਾ ਗੌਰ ਕਰਦੇ ਹੋਇਆ ਕਿਸਾਨਾਂ ਦੇ ਵਿਰੁੱਧ ਕੇਸ ਬਣਾ ਕੇ ਮਜ਼ਬੂਤ ਕਰ ਦੇਵੇ ਅਤੇ ਉਹਨਾਂ ਨੂੰ ਪਾਸੇ ਰੱਖ ਦੇਵੇ, ਉਹ ਪਬਲਿਕ ਡਿਸਕੋਰਸ ਦੇ ਵਿੱਚ, ਪਬਲਿਕ ਦੇ ਵਿੱਚ ਜੇ ਆ ਜਾਣ ਤਾਂ ਪੁਲਿਸ ਦੇ ਉੱਤੇ ਦਬਾਅ ਪਏਗਾ, ਦੇਸ਼ ਦੇ ਉੱਤੇ ਇੱਕ ਡਿਸਕੋਰਸ ਖੜਾ ਹੋਏਗਾ, ਪੁਲਿਸ ਦਾ ਜਿਹੜਾ ਸੱਚ ਵੀ ਸਾਹਮਣੇ ਆ ਜਾਏਗਾ ਕਿ ਕਿਸ ਤਰ੍ਹਾਂ ਉਹ ਧੱਕਾ ਕਰ। ਅਹਿਬਾਬ ਜੀ ਤੁਸੀਂ ਇਹਨੂੰ ਜਸਟੀਫਾਈ ਕਿਵੇਂ ਕਰੋਗੇ ਸਰ ਆਪਦੇ? ਮੈਂ ਜਸਟੀਫਾਈ, ਮੈਂ ਬਿਲਕੁਲ, ਮੈਂ ਕਹਿ ਰਿਹਾ ਥੋੜ੍ਹਾ ਜਿਹਾ ਟਵਿਸਟ ਕਰ ਰਹੇ ਨੇ ਗੱਲ ਨੂੰ। ਮੇਰਾ ਕਹਿਣਾ ਹੈ ਕਿ ਜਿਹੜੀ ਸੀਸੀਟੀਵੀ ਫੁਟੇਜ ਵਿੱਚ 97% ਕਿਸਾਨ ਜਿਹੜੇ ਪੀਸਫੁਲੀ ਪ੍ਰੋਟੈਸਟ ਕਰਕੇ ਆਏ ਆ ਉਹ ਵੀ ਅਵੇਲੇਬਲ ਹੈ, ਜਿਨ੍ਹਾਂ ਨੇ ਉੱਥੇ ਸ਼ਰਾਰਤ ਕੀਤੀ ਹੈ, ਜਿਨ੍ਹਾਂ ਨੇ ਵਾਇਲੈਂਸ ਕੀਤੀ ਹੈ ਉਹ ਵੀ ਅਵੇਲੇਬਲ ਹੈ। ਅਸੀਂ ਕਿਸੇ ਨੂੰ ਪ੍ਰੋਟੈਕਟ ਨਹੀਂ ਕਰ ਰਹੇ, ਅਸੀਂ ਕਿਸੇ ਨੂੰ ਸ਼ੀਲਡ ਨਹੀਂ ਕਰ ਰਹੇ, ਅਸੀਂ ਤਾਂ ਇਨਵੈਸਟੀਗੇਟਿੰਗ ਏਜੰਸੀਆਂ ਨੂੰ ਇਹ ਕਹਿ ਰਹੇ ਹਾਂ ਕਿ ਅਹਿਬਾਬ ਜੀ ਇਹ ਸਵਾਲ ਇਹ ਖੜਾ ਕਰ ਰਹੇ ਹੈ ਕਿ ਤੁਸੀਂ ਪਬਲਿਕ ਡੋਮੇਨ ਦੇ ਵਿੱਚ ਉਹ ਚੀਜ਼ਾਂ ਰੱਖ ਦਿਓ, ਉਹ ਕਹਿੰਦੇ ਪ੍ਰੈਸ਼ਰ ਬਿਲਟਅਪ ਵੀ ਹੋਊਗਾ, ਪਬਲਿਕ ਡੋਮੇਨ ਦੇ ਵਿੱਚ ਸਾਰੀਆਂ ਚੀਜ਼ਾਂ ਰੱਖ ਦਿਓ ਜਿਹੜੀਆਂ ਤੁਸੀਂ, ਤੁਹਾਡੀ ਤਾਰੀਫ ਵੀ ਹੋਊਗੀ। ਸਰ ਅਸੀਂ ਪਬਲਿਕ ਡੋਮੇਨ ਦੇ ਵਿੱਚ ਜਿਹੜੇ ਸਾਰੇ ਵੱਡੇ ਕਿਸਾਨ ਆਗੂ ਨੇ ਜਿਨ੍ਹਾਂ ਦੇ ਸਿਰ ਤੇ ਇਹਨਾਂ ਨੇ ਕੇਸ ਪਾਏ ਨੇ, ਉਹਨਾਂ ਸਭ ਦੀਆਂ ਜੋ ਸਾਡੇ ਕੋਲ ਅਵੇਲੇਬਲ ਸੀ, ਜੋ ਅਵੇਲੇਬਲ ਸੀ ਕਿ ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਸੀ, ਨਾ ਤਾਂ ਟਿਕੈਤ ਸਾਹਿਬ ਦੀ ਸੀਗੀ, ਨਾ ਰਾਜੇਵਾਲ ਸਾਹਿਬ ਦੀ ਸੀ, ਨਾ ਕਿਸੇ ਸੀਨੀਅਰ ਆਗੂ ਦੀ ਸੀ, ਉਹ ਆਲਰੇਡੀ ਪੁਲਿਸ ਕੋਲ ਹੈਗੇ, ਅਸੀਂ ਆਲਰੇਡੀ ਵਾਰ ਵਾਰ ਕਹਿ ਚੁੱਕੇ ਸਰ। ਪਬਲਿਕ ਡੋਮੇਨ ਦੀ ਗੱਲ ਹੋ ਰਹੀ ਹੈ ਸਰ, ਪਬਲਿਕ ਡੋਮੇਨ ਵਿੱਚ ਤੁਸੀਂ ਰੱਖੀਆਂ ਚੀਜ਼ਾਂ ਜਾਂ ਨਹੀਂ ਰੱਖੀਆਂ? ਅਹਿਬਾਬ ਜੀ ਸਵਾਲ ਬੜਾ ਸਿੱਧਾ। ਬਿਲਕੁਲ ਰੱਖੀਆਂ ਸਰ, ਬਿਲਕੁਲ ਰੱਖੀਆਂ ਸਰ। ਮੈਂ ਨਹੀਂ ਦੇਖੀਆਂ ਸਰ, ਤੁਹਾਡੀ ਤੁਸੀਂ ਤਾਂ ਸੋਸ਼ਲ ਮੀਡੀਆ ਦੇ ਮਾਸਟਰ ਹੋ ਸਰ, ਤੁਹਾਡੀ ਪਾਰਟੀ ਸੋਸ਼ਲ ਮੀਡੀਆ ਦੀ ਮਾਸਟਰ ਹੈ ਸਰ। ਅਹਿਬਾਬ ਜੀ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਤੁਸੀਂ ਤਾਂ ਇੱਕ ਮਿੰਟ ਚ ਫਲਾ ਦੇਣਾ ਸੀ ਸਾਰਾ ਕੁਝ, ਸਾਡੇ ਕੋਲ ਆਹ ਪ੍ਰੂਫ ਹੈਗੇ ਆ, ਪ੍ਰੈਸ ਕਾਨਫਰੰਸ ਕਰ ਦੇਣੀ ਸੀ, ਤੁਸੀਂ ਉਹ ਤਾਂ ਕੀਤੀ ਨਹੀਂ ਸਰ। ਸਰ ਆਮ ਆਦਮੀ ਪਾਰਟੀ ਦੇ ਫੇਸਬੁੱਕ ਪੇਜ ਤੇ ਜਾਂ ਕਿਸੇ ਵੀ ਪੇਜ ਤੇ ਜਾ ਕੇ ਤੁਸੀਂ ਬੜੇ ਆਰਾਮ ਨਾਲ ਉਦਣ ਦੀ ਦੇਖ ਸਕਦੇ ਹੋ, ਜਿੱਥੇ ਅਸੀਂ ਬਾਰ ਬਾਰ ਕਹਿ ਰਹੇ ਹਾਂ ਕਿ ਦਿਸ ਵਾਸ ਅ ਪਲੈਨਡ ਪੀਸਫੁਲ ਪ੍ਰੋਟੈਸਟ ਤੇ ਉਹਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਖਰਾਬ ਕੀਤਾ, ਅਸੀਂ ਕਿਸੇ ਨੂੰ ਪ੍ਰੋਟੈਕਟ ਨਹੀਂ ਕਰ ਰਹੇ, ਅਸੀਂ ਬਾਰ ਬਾਰ ਕਹਿ ਰਹੇ ਹਾਂ ਕਿ ਜਿਹੜੀ ਇਨਵੈਸਟੀਗੇਟਿਵ ਏਜੰਸੀਆਂ ਨੂੰ ਚੀਜ਼ ਦੀ ਲੋੜ ਹੈ ਉਹ ਲੈਣ, ਅਸਲੀ ਮੁਜਰਮਾਂ ਨੂੰ ਫੜਨ, ਨਾ ਕਿ ਜਿਹੜਾ ਵੀ ਧੱਕੇ ਚੜ੍ਹਦਾ ਕਿ ਜੋ ਵੀ ਹੋਮ ਮਿਨਿਸਟਰੀ ਨੇ ਕਹਿ ਤਾ ਕਿ ਖੜਾ ਹੁੰਦਾ ਇਹਨੂੰ ਵਿੱਚ ਪਲੀਚ ਲਓ, ਉਹ ਕੰਮ ਨਾ ਕਰਨ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਪਾਰਲੀਮੈਂਟ ਦੇ ਵਿੱਚ ਜਿਹੜੀ ਸਾਰੀ ਬਹਿਸ ਹੋਈ ਆ, ਜਿਹੜੀ ਚਰਚਾ ਹੋਈ ਆ, ਕੀ ਉਹਦਾ ਪ੍ਰੈਸ਼ਰ ਹੈ ਕਿਸਾਨਾਂ 'ਤੇ, ਸਰਕਾਰ 'ਤੇ ਬਣ ਰਿਹਾ, ਜਾਂ ਉਸ ਦੇ ਵਿਚਾਲਿਆਂ ਕੋਈ ਗੱਲਬਾਤ ਦਾ ਰਾਹ ਨਿਕਲ ਰਿਹਾ ਹੈਗਾ? ਇਹ ਸਵਾਲ ਆਪਣੇ ਆਪ ਵਿੱਚ ਵੱਡਾ ਇਸ ਕਰਕੇ ਹੈ ਕਿਉਂਕਿ ਪਾਰਲੀਮੈਂਟ ਦੇ ਵਿੱਚ ਬਜਟ ਇਜਲਾਸ ਦੇ ਦੌਰਾਨ ਜਿਹੜੀ ਚਰਚਾ ਹੋਣੀ ਚਾਹੀਦੀ ਸੀ ਉਹ ਕਿਸਾਨਾਂ 'ਤੇ ਬਹੁਤ ਜ਼ਿਆਦਾ ਫੋਕਸ ਹੋ ਗਈ ਹੈ। ਕਿਸਾਨਾਂ ਨੂੰ ਇਸਦਾ ਕੀ ਲਾਹ ਹੈ ਅਤੇ ਸਰਕਾਰ ਨੂੰ ਇਸਦਾ ਕੀ ਨੁਕਸਾਨ ਹੈ? ਸਾਰੇ ਸਵਾਲ ਹੋਣਗੇ ਲਾਜ਼ਮੀ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕਿਸਾਨ ਜਥੇਬੰਦੀਆਂ ਅਤੇ ਕੇਂਦਰ ਸਰਕਾਰ ਵਿੱਚ ਗੱਲਬਾਤ ਲਈ ਕਿਹੜਾ ਮਾਹੌਲ ਤਿਆਰ ਕੀਤਾ ਜਾ ਰਿਹਾ? ਮੈਂ ਲਗਾਤਾਰ ਇਹ ਦੱਸ ਰਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਇਹਨਾਂ ਡਿਬੇਟਸ ਵਿੱਚ ਸ਼ਾਮਿਲ ਨਹੀਂ ਹੋ ਰਿਹਾ, ਉਹਨਾਂ ਦੇ ਲਈ ਇਲੈਕਸ਼ਨ ਆ ਜਿਹੜੀ ਪ੍ਰਾਇਓਰਟੀ ਹੈਗੀ ਹੈ। ਰਾਣਾ ਬਲਜੀਤ ਸਿੰਘ ਚਹਿਲ, ਤੁਹਾਡਾ ਆਪਸ ਵਿੱਚ ਬੜਾ ਟਕਰਾ ਰਿਹਾ ਕਾਂਗਰਸ ਦਾ ਅਤੇ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਦਾ, ਹਰ ਮੁੱਦੇ ਦੇ ਉੱਤੇ ਤੁਸੀਂ ਟਕਰਾਅ ਕੀਤਾ ਇੱਕ ਦੂਜੇ ਨਾਲ। ਸਵਾਲ ਇਹ ਹੈਗਾ ਕਿ ਦਿੱਲੀ ਸਰਕਾਰ ਨੇ ਜੋ ਭੂਮਿਕਾ ਨਿਭਾਉਣੀ ਚਾਹੀਦੀ ਸੀ ਇਸ ਅੰਦੋਲਨ ਦੌਰਾਨ, ਜੋ ਟਰੈਕਟਰ ਪਰੇਡ ਹੁੰਦੀ ਹੈ, ਮੈਂ ਉਹਦੀ ਗੱਲ ਕਰ ਰਿਹਾ ਸਪੈਸੀਫਿਕਲੀ, ਤੁਹਾਨੂੰ ਲੱਗਦਾ ਕਿ ਦਿੱਲੀ ਸਰਕਾਰ ਨੇ ਆਪਣੀ ਭੂਮਿਕਾ ਬਖੂਬੀ ਨਿਭਾਈ ਹੈ? ਨਹੀਂ, ਦੇਖੋ ਕੇਪੀ ਸਿੰਘ ਜੀ, ਇਹ ਜਿਹੜਾ ਅੰਦੋਲਨ ਸੀਗਾ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ, ਇਸ ਅੰਦੋਲਨ ਦੇ ਸਾਨੂੰ ਰੂਟ ਪ੍ਰੈਸਰ ਕਿਸੇ ਤੇ ਨਹੀਂ ਲਾਉਣਾ ਚਾਹੀਦਾ, ਕਿਉਂਕਿ ਅੰਦੋਲਨ ਸਾਂਝਾ ਇੱਕ ਕਿਸੇ ਪਾਰਟੀ ਦਾ ਨਹੀਂ ਹੈ, ਸਾਡੇ ਹੁੰਦ ਦੀ ਲੜਾਈ ਹੈ ਸਾਰਿਆਂ ਦੀ। ਤੇ ਜਿੱਥੇ ਤੱਕਰ ਤੁਸੀਂ ਗੱਲ ਕਰ ਰਹੇ ਹੋ, ਜਿੱਦਾਂ ਪਹਿਲਾਂ ਗੱਲ ਕੀਤੀ ਸੀ, ਮੈਂ ਭਾਈ ਸਾਹਿਬ ਦਾ ਮੈਂ ਤਕਰੀਬਨ ਹੀ ਪੇਜ ਵਾਚ ਆਊਟ ਕਰਦਾ ਰਹਿਣਾ ਹੁੰਦਾ ਹਰੇਕ ਪਾਰਟੀ ਦਾ, ਮੈਨੂੰ ਉੱਥੇ ਕੋਈ ਏਦਾਂ ਦਾ ਨਹੀਂ ਮਿਲਿਆ ਜਿੱਥੇ ਇਹਨਾਂ ਨੇ ਕਿਹਾ ਹੋਵੇ ਵੀ ਭਾਈ ਆਹ ਪਈ ਜੀ ਫੁਟੇਜ ਤੇ ਇਹਦੇ 'ਚ ਜਿਹੜੇ ਕਿਸਾਨ ਸੀਗੇ ਉਹ ਸ਼ਾਂਤੀਪੂਰਵਕ ਪ੍ਰੋਟੈਸਟ ਕਰ ਰਹੇ ਸੀਗੇ। ਉਹ ਏਦਾਂ ਦੀਆਂ ਪੋਲੀਟੀਕਲ ਗੱਲਾਂ ਟਵਿਸਟ ਕਰਕੇ ਨਹੀਂ ਸਾਨੂੰ ਕਰਨੀਆਂ ਚਾਹੀਦੀਆਂ, ਇਸ ਮਤਲਬ ਸਾਨੂੰ ਕਲੈਰਿਟੀ ਹੋਣੀ ਚਾਹੀਦੀ ਹੈ ਗੱਲ ਦੀ, ਜੋ ਵੀ ਅਸੀਂ ਗੱਲ ਕਰੀਏ। ਬਾਕੀ ਜੋ ਇਹ ਕਰਦੇ ਆ ਇਹ ਨਹੀਂ ਕਰਦੇ ਉਹ ਸਭ ਨੂੰ ਪਤਾ, ਠੀਕ ਹੈ। ਜਿੱਥੋਂ ਤੀਕਰ ਫਿਰ ਮੈਂ ਗੱਲ ਉੱਥੇ ਆ ਜਾਂਦੀ ਹੈ ਵੀ ਸਾਨੂੰ ਰੋਪ ਪ੍ਰਤਿਰੋਪ ਦੇ ਵਿੱਚ ਨਹੀਂ ਜਾਣਾ ਚਾਹੀਦਾ, ਮੈਂ ਤਕਰੀਬਨ ਇਸ ਮਸਲੇ 'ਚ ਲੈ ਕੇ ਹਰੇਕ ਨੂੰ ਗੱਲ ਕਹਿਣਾ ਹੁੰਦਾ, ਕਿਉਂਕਿ ਸਾਡੀ ਸਾਰਿਆਂ ਦੀ ਲੜਾਈ ਸਿੱਧੀ ਭਾਜਪਾ ਨਾਲ। ਠੀਕ ਠੀਕ ਹੈ। ਅਹਿਬਾਬ ਗਰੇਵਾਲ ਜੀ, ਜਿਹੜੇ ਐਵੀਡੈਂਸ ਤੁਸੀਂ ਜ਼ਿਕਰ ਕਰਦੇ ਹੋ ਕਿ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਏ ਹੋਏ ਆ, ਸਰ ਉਹਦੇ ਵਿੱਚ ਤੁਹਾਡੇ ਕੋਲ ਝਾਕੀਆਂ ਦੇ ਸ਼ਾਰਟਸ ਹੈਗੇ ਆ, ਝਾਕੀਆਂ ਦੇ ਵਿਜ਼ੂਅਲ ਹੈਗੇ ਆ, ਝਾਕੀਆਂ ਨਿਕਲੀਆਂ ਸੀ ਉੱਥੇ? ਮੈਂ ਤੁਹਾਨੂੰ ਪ੍ਰੋਗਰਾਮਸ ਦੱਸ ਦਿੰਦਾ ਜਿਨ੍ਹਾਂ ਨੇ ਸਾਡੇ ਨਾਲ ਕੋਆਰਡੀਨੇਟ ਕਰਕੇ ਜਿਹੜੇ ਪ੍ਰੋਗਰਾਮਸ ਨੇ, ਸਕੂਪ ਅਨਸਕ੍ਰਿਪਟਡ ਹੈ, ਦੋ ਤਿੰਨ ਹੋਰ ਪ੍ਰੋਗਰਾਮਸ ਨੇ ਜਿਨ੍ਹਾਂ ਨੇ ਸਾਡੀ ਪਾਰਟੀ ਤੋਂ ਉਹ ਸ਼ਾਰਟਸ ਲੈ ਕੇ, ਜਿਨ੍ਹਾਂ ਨੇ ਇੱਕ 40-40 ਮਿੰਟ ਦੇ ਘੰਟੇ ਦੇ ਪ੍ਰੋਗਰਾਮ ਬਣਾਏ ਇਸ ਪ੍ਰੋਟੈਸਟ ਤੇ। ਨਹੀਂ ਸਰ, ਅਹਿਬਾਬ ਜੀ ਮੈਂ ਸਰ ਸਵਾਲ ਹੋਰ ਕਰਦਾ, ਤੁਸੀਂ ਜਵਾਬ ਕੁਝ ਹੋਰ ਦਿੰਦੇ ਹੋ, ਜਾਂ ਮੇਰਾ ਸਵਾਲ ਤੁਹਾਨੂੰ ਸਮਝ ਨਹੀਂ ਆ ਰਿਹਾ ਜਾਂ ਪਹੁੰਚ ਨਹੀਂ ਪਾ ਰਿਹਾ। ਸਰ ਇੱਕ ਚੀਜ਼ ਆਪਾਂ ਸਾਫ਼ ਕਰ ਲਈਏ, ਅਹਿਬਾਬ ਜੀ ਇੱਦਾਂ ਨਾ ਕਰੋ, ਸਵਾਲ ਪਾਸ ਆਨ ਕਰ ਦਿਓ, ਕੋਈ ਦਿੱਕਤ ਨਹੀਂ ਅਹਿਬਾਬ ਜੀ, ਕੋਈ ਦਿੱਕਤ ਨਹੀਂ ਹੈ ਸਰ, ਤੁਹਾਨੂੰ ਵੀ ਸੰਵਿਧਾਨਕ ਹੱਕ ਹੈ ਸਰ ਜਵਾਬ ਨਾ ਦੇਣ ਦਾ ਜਾਂ ਜਵਾਬ
ਸਰ ਮੇਰੇ ਕੋਲ ਥੋੜੀ ਦਿੱਲੀ ਸਰਕਾਰ ਕੋ ਪਏ ਨੇ ਦਿੱਲੀ ਸਰਕਾਰ ਬਾਰ ਬਾਰ ਕਹਿ ਰਹੀ ਕਿ ਸਾਡੀ ਆਰਕਾਈਵਸ ਖੁੱਲੀਆਂ ਨੇ ਆ ਕੇ ਖੋਲੋ ਤੇ ਦੇਖ ਲਓ ਇਹ ਹੁਣ ਜਿਹੜੀ ਪੁਲਿਸ ਜਿਹੜੀ ਸੈਂਟਰਲ ਗਵਰਨਮੈਂਟ ਦੇ ਹੱਥ 'ਚ ਹੈ ਜੇ ਉਹ ਆ ਕੇ ਦੇਖਣਾ ਹੀ ਨਹੀਂ ਚਾਹੁੰਦੀ ਤੇ ਅਸੀਂ ਕੀ ਕਰੀਏ ਅਸੀਂ ਹੁਣ ਆ ਕੇ ਲੋਕਾਂ ਸਰ ਮੈਂ ਸਵਾਲ ਇਸ ਕਰਕੇ ਕਰ ਰਿਹਾ ਬਾਬ ਜੀ ਕਿ ਜੇ ਤੁਸੀਂ ਲੋਕ ਐਵੀਡੈਂਸ ਦੇ ਦੋਗੇ ਪ੍ਰੋਪਰਲੀ ਤੇ ਗੱਲਬਾਤ ਲਈ ਮਾਹੌਲ ਤਿਆਰ ਹੋ ਜਾਊਗਾ ਸਰ ਇੱਕ ਮਿੰਟ ਕੇਪੀ ਸਿੰਘ ਜੀ ਐਵੀਡੈਂਸ ਇੱਕ ਮਿੰਟ ਤੁਸੀਂ ਨਾ ਗੱਲ ਉਲਝਾ ਰਹੇ ਹੋ ਐਵੀਡੈਂਸ ਕੀ ਦਈਏ ਕਿ ਸ਼ਾਂਤੀਪੂਰਵਕ ਹੋਈ ਹੈ ਕਿ ਐਵੀਡੈਂਸ ਦਈਏ ਕਿ ਉੱਥੇ ਲੜਾਈ ਝਗੜਾ ਹੋਇਆ ਜਦੋਂ ਪਤਾ ਹੈ ਕਿ ਉੱਥੇ ਦੰਗਾ ਹੋਇਆ ਜਦੋਂ ਪਤਾ ਹੈ ਕਿ ਉੱਥੇ ਲੜਾਈ ਝਗੜਾ ਹੋਇਆ ਉਹ ਅਸੀਂ ਕਹਿ ਰਹੇ ਹਾਂ ਕਿ ਬਹੁਤ ਛੋਟਾ ਹਿੱਸਾ ਇਸ ਸਾਰੀ ਪਰੇਡ ਦਾ ਸੀਗਾ ਜਿਹਨੇ ਦੰਗਾ ਕੀਤਾ 97% ਲੋਕ ਸ਼ਾਂਤੀਪੂਰਵਕ ਤਰੀਕੇ ਨਾਲ ਪ੍ਰੋਟੈਸਟ ਕਰਕੇ ਵਾਪਸ ਮੁੜ ਗਏ ਇਹ ਤੁਹਾਨੂੰ ਕਹਿ ਰਹੇ ਹਾਂ ਹੁਣ ਜੇ ਤੁਸੀਂ ਇਹ ਕਹੋ ਕਿ ਮੈਂ ਕਿਸੇ ਨੂੰ ਸਰਟੀਫਿਕੇਟ ਦਵਾਂ ਕਿ ਇਹਨਾਂ ਨੇ ਦੰਗਾ ਨਹੀਂ ਕੀਤਾ ਅਸੀਂ ਕਿਵੇਂ ਦੇ ਦਾਂਗੇ ਜੀ ਚਲੋ ਬਾਬ ਜੀ ਤੁਸੀਂ ਮੈਨੂੰ ਕਹਿ ਸਕਦੇ ਹੋ ਮੈਂ ਉਲਝਾ ਰਿਹਾ ਸਰ ਠੀਕ ਹੈ ਸਰ ਮੈਂ ਚਾਹੁੰਦਾ ਕੋਈ ਕੋਈ ਵੀ ਨਾ ਉਲਝੇ ਤੁਸੀਂ ਉਲਝ ਕਿਉਂ ਮਿਲਦਾ ਹਾਂ ਗੁਦਾਰਾ ਸਾਹਿਬ ਮੈਂ ਆ ਰਿਹਾ ਰਾਣਾ ਜੀ ਮੈਂ ਤਾਂ ਸਿੰਪਲ ਇੰਨੀ ਗੱਲ ਕਹਿ ਰਿਹਾ ਸੀ ਕਿ ਆ ਰਿਹਾ ਰਾਣਾ ਜੀ ਆ ਰਿਹਾ ਸਰਕਾਰ ਦਿੱਲੀ ਸਰਕਾਰ ਵਿਚਾਰ ਕਰ ਲਵੇ ਹੋ ਸਕਦਾ ਕੋਈ ਕਾਨੂੰਨ ਦੀ ਅੜਚਨ ਹੋਵੇ ਮੈਨੂੰ ਮੇਰੇ ਨਜ਼ਰ 'ਚ ਕੋਈ ਕਾਨੂੰਨੀ ਅੜਚਨ ਨਹੀਂ ਗੀ ਉਹ ਦੋ ਤਿੰਨ ਤਰ੍ਹਾਂ ਦੇ ਵੀਡੀਓ ਜਾਰੀ ਕਰ ਦੇਣ ਇੱਕ ਪਹਿਲਾ ਜਿਹੜਾ ਸੰਜੇ ਗਾਂਧੀ ਟਰਾਂਸਪੋਰਟ ਚੌਂਕ ਹੈ ਜਿੱਥੇ ਕਿਸਾਨਾਂ ਦਾ ਤੈਅ ਰੂਟ 'ਤੇ ਜਾਣ ਵਾਸਤੇ ਪੁਲਿਸ ਨੇ ਉੱਥੇ ਅੱਗੇ ਬੈਰੀਕੇਡ ਲਾ ਦਿੱਤੇ ਸੀ ਅਤੇ ਇਹਨਾਂ ਨੂੰ ਰਿੰਗ ਰੋਡ ਵਾਲਾ ਰਸਤਾ ਖੁੱਲ੍ਹਣ ਤੋਂ ਬਾਅਦ ਉੱਧਰ ਜਾਣ ਵਾਸਤੇ ਕਿਹਾ ਉਹ ਵੀਡੀਓ ਬਹੁਤ ਕਰੂਸ਼ੀਅਲ ਹੈ ਕਿਉਂਕਿ ਕਿਸਾਨ ਯੂਨੀਅਨ ਜਿਹੜੇ ਲੀਡਰਸ਼ਿਪ ਜਿਹੜੀ ਸੀ ਉਹ ਸੰਯੁਕਤ ਮੋਰਚਾ ਆਪਦੇ ਤੈਅ ਰੂਟ 'ਤੇ ਜਾ ਰਹੇ ਸੀ ਉੱਥੇ ਪੁਲਿਸ ਨੇ ਬੈਰੀਕੇਡ ਲਾਏ ਸੀ ਇੱਕ ਗੱਲ ਪੁਲਿਸ ਦੀ ਜਿੱਥੇ ਜਿੱਥੇ ਤਸ਼ੱਦਤ ਹੈ ਜਿੱਥੇ ਜਿੱਥੇ ਪੁਲਿਸ ਨੇ ਇਹੀ ਮਜਬੂਰ ਕੀਤਾ ਕਿਸਾਨਾਂ ਨੂੰ ਦੂਜੇ ਪਾਸੇ ਜਾਣ ਵਾਸਤੇ ਅਤੇ ਤੈਅ ਰੂਟ 'ਤੇ ਜਾਣ ਤੋਂ ਰੋਕਿਆ ਉਹ ਵੀਡੀਓ ਸਾਰਜਨਿਕ ਕਰ ਦੇਣੇ ਚਾਹੀਦੇ ਨੇ ਆਰਕਾਈਵਸ ਦੇ ਵਿੱਚੋਂ ਕੱਢਣ ਸਾਰਜਨਿਕ ਸਰਕਾਰ ਕਰ ਦੇਵੇ ਅਤੇ ਲੋਕ ਵੇਖ ਲੈਣ ਅਤੇ ਦਿੱਲੀ ਪੁਲਿਸ ਜਿਹੜੀ ਕਿਸਾਨਾਂ ਦੇ ਤਸ਼ੱਦਦ ਕਰ ਰਹੀ ਹੈ ਉਹ ਵੀ ਨਹੀਂ ਕਰ ਸਕੇਗੀ ਮੈਂ ਤਾਂ ਗੁਜ਼ਾਰਿਸ਼ ਕਰ ਸਕਦਾ ਕਿ ਇਹ ਪਬਲਿਕ ਡਿਸਕੋਰਸ 'ਚ ਪਾਏ ਜਾਣ ਪ੍ਰੈਸ ਕਾਨਫਰੰਸ ਕਰਕੇ ਜਾਰੀ ਕਰੇ ਸਰਕਾਰ ਕਿਉਂਕਿ ਸਰਕਾਰ ਕੋਲ ਜੀ ਇੰਪੋਰਟੈਂਟ ਜੇ ਐਵੀਡੈਂਸ ਹੈਗੀ ਤਾਂ ਉਹ ਲੋਕਾਂ ਦੇ ਵਿੱਚ ਆਉਣੀ ਚਾਹੀਦੀ ਹੈ ਤਾਂ ਕਿ ਲੋਕ ਸੱਚ ਜਾਣ ਲੈਣ ਠੀਕ ਹੈ ਹਾਂ ਰਾਣਾ ਬਰਜੀਤ ਚੱਲ ਫੁਟੇਜ ਘੱਟੋ ਘੱਟ 3-4 ਤਰੀਕ ਨੂੰ ਕਿਸਾਨ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਨਾਂ ਨੇ ਆਪਦੀ ਝਾਂਕੀਆਂ ਦੀ ਉੱਥੇ ਫੁਟੇਜ ਪਾਈ ਆ ਉਹਦੇ ਪੇਜ ਉੱਪਰ ਜਿੱਥੇ ਉਹਨਾਂ ਨੇ ਆਖਿਆ ਜੀ ਇੱਥੋਂ ਅਸੀਂ ਪੀਸ ਸਾਹਿਬ ਉੱਥੋਂ ਆਪਣਾ ਪ੍ਰੋਟੈਸਟ ਕਰਦੇ ਜਾ ਰਹੇ ਸੀ ਇਹ ਫੁਟੇਜ ਪੁਲਿਸ ਕਿਉਂ ਨਹੀਂ ਦਿਖਾ ਰਹੀ ਹੈ ਦੂਜੀ ਸਰਕਾਰ ਕਿਉਂ ਨਹੀਂ ਦੱਸ ਖਾਲਿਸਤਾਨ ਵਾਲਾ ਏਜੰਡਾ ਜਾਂ ਹੋਰ ਏਜੰਡੇ ਜਿਹੜੇ ਉੱਥੇ ਫੈਲਾਏ ਜਾ ਰਹੇ ਆ ਜੋ ਉਹਨਾਂ ਏਜੰਡਿਆਂ ਨੂੰ ਠੱਲ ਪਾਉਣੀ ਹੈ ਪ੍ਰਸਮ ਮਨਜੀਤ ਸਿੰਘ ਤੇ ਇਹੋ ਜਿਹੇ ਐਵੀਡੈਂਸ ਇਹੋ ਜਿਹੇ ਪ੍ਰੂਫ ਸਾਨੂੰ ਰੱਖਣੇ ਪੈਣਗੇ ਜੇ ਗੱਲਬਾਤ ਲਈ ਕੋਈ ਸਿਖਾਵਾਂ ਮਾਹੌਲ ਤਿਆਰ ਕਰਨਾ ਪ੍ਰਸਮਜੀਤ ਸਿੰਘ ਇਸ ਕਰਕੇ ਮੈਂ ਸਵਾਲ ਕਰ ਰਿਹਾ ਸੀ ਪ੍ਰਸਮਜੀਤ ਸਿੰਘ ਤੁਹਾਨੂੰ ਲੱਗਦਾ ਕਿ ਦਿੱਲੀ ਦੇ ਵਿੱਚ ਜਿਹੜੀਆਂ ਧਿਰਾਂ ਬੈਠੀਆਂ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਉਸ ਤਰੀਕੇ ਨਾਲ ਨਿਭਾਈ ਹੈ ਪ੍ਰਸਮਜੀਤ ਸਿੰਘ ਦੇਖੋ ਦੋ ਗੱਲਾਂ ਤੇ ਬੜੀਆਂ ਸਾਫ਼ ਹੈਗੀਆਂ ਇੱਕ ਤੇ ਬਹੁਤ ਹੀ ਸਮਾਜ ਸੇਵਾ ਵੀ ਹੋਊਗੀ ਰਾਜਨੀਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਦਾ ਲਾਹਾ ਵੀ ਹੋਊਗਾ ਜੇ ਇਹਨਾਂ ਕੋਲ ਰੀਅਲ ਐਵੀਡੈਂਸ ਹੈਗੇ ਆ ਜਿੱਥੇ ਪੁਲਿਸ ਦੀਆਂ ਵਧੀਕੀਆਂ ਹੋਈਆਂ ਔਰ ਜਿੱਥੇ ਕਿਸਾਨ ਲੀਡਰਾਂ ਨੇ ਆਪਣਾ ਸ਼ਾਂਤਮਈ ਪ੍ਰਦਰਸ਼ਨ ਵੱਲ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਰਾਜੇਵਾਲ ਜੀ ਤੇ ਦੱਸ ਰਹੇ ਸੀਗੇ ਕਿ ਅਸੀਂ ਤਾਂ ਉੱਥੇ ਗੱਡੀਆਂ ਰੋਕ ਰੋਕ ਕੇ ਬਠੇਰਾ ਇੱਟ ਸਿਆਪਾ ਕੀਤਾ ਸਾਡੇ ਕੋਲ ਟਰੈਕਟਰ ਧੜੱਲੇ ਨਾਲ ਉੱਧਰ ਨੂੰ ਪੁਲਿਸ ਵਾਲੇ ਮੋੜੀ ਜਾ ਰਹੇ ਸੀ ਔਰ ਸਾਡੇ ਵੱਲੇ ਜਿਹੜਾ ਅਸਲੀ ਰਸਤਾ ਸੀ ਜਿਹੜਾ ਪੁਲਿਸ ਨੇ ਹੀ ਤੈਅ ਕੀਤਾ ਸੀ ਉਹਨੂੰ ਬਲੌਕ ਕੀਤਾ ਹੋਇਆ ਸੀ ਹੁਣ ਅਸੀਂ ਰਾਜੇਵਾਲ ਤੇ ਵਿਸ਼ਵਾਸ ਕਰੀਏ ਜਾਂ ਹੋਰ ਕਿਸੇ ਤੇ ਵਿਸ਼ਵਾਸ ਕਰੀਏ ਇਸ ਲਈ ਮੇਰੀ ਬੇਨਤੀ ਇਹ ਹੈ ਕਿ ਜੋ ਅਹਿਬਾਬ ਗਰੇਵਾਲ ਜੀ ਨੇ ਜਿਹੜਾ ਇਹ ਪ੍ਰਪੋਜ਼ਲ ਦੱਸੀ ਹੈ ਜਾਂ ਇਹ ਆਈਡੀਆ ਦਿੱਤਾ ਉਹ ਬਿਲਕੁਲ ਹੀ ਪਬਲਿਕ ਡੋਮੇਨ ਮਤਲਬ ਗੌਰਮੈਂਟ ਦੀ ਠੀਕ ਹੈ ਵੈਬਸਾਈਟ ਤੇ ਹੈਗਾ ਸੋਸ਼ਲ ਮੀਡੀਆ ਤੇ ਪਾ ਦੇਣਾ ਚਾਹੀਦਾ ਲੋਕ ਤੇ ਬਣਾ ਕੇ ਉਹਦੀਆਂ ਫਿਰਕੀ ਘੁਮਾ ਦੇਣਗੇ ਰਾਤੋਂ ਰਾਤ ਹੀ ਕਿਤੇ ਦਾ ਕਿਤੇ ਉਹਦਾ ਤੁਹਾਨੂੰ ਬਹੁਤ ਰਾਜਨੀਤਿਕ ਲਾਹਾ ਵੀ ਹੋਊਗਾ ਦੂਸਰੀ ਗੱਲ ਜਿਹੜੀ ਅਹਿਬਾਬ ਜੀ ਜਿਹੜੀ ਬੜੀ ਜ਼ਰੂਰੀ ਹੈ ਇਸ ਵੇਲੇ ਤੁਹਾਡੇ ਕੋਲ ਅਸੀਂ ਬਾਰ ਬਾਰ ਕਹਿੰਦੇ ਹਾਂ ਕਿ 62 MLA ਦਿੱਲੀ ਦੇ ਵਿੱਚ ਹੈਗੇ 17 ਚੋਂ ਛੋਟੀ ਫੌਜ ਨਹੀਂ ਹੈ ਉਹਨਾਂ ਨੂੰ ਕਹੋ ਆਪਣੇ ਆਪਣੇ ਏਰੀਏ 'ਚ 62 ਰੈਲੀਆਂ ਕਰ ਦੇਣ ਇੱਕ ਦਿਨ ਉਹ ਵੱਡੀਆਂ ਰੈਲੀਆਂ ਕਰਨ ਜੇ 1000-1000 2-2 3-3 ਹਜ਼ਾਰ ਬੰਦੇ ਦੀ ਵੀ ਹੁੰਦੀ ਹੈ ਕਿ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਹਾਂ ਇਹ ਆਮ ਆਦਮੀ ਪਾਰਟੀ ਆ ਅਸੀਂ ਇੱਕ ਮਿੰਟ ਜੀ ਆ ਰਹੇ ਹਾਂ ਬਾਬ ਜੀ ਆ ਰਹੇ ਪੂਰਾ ਟਾਈਮ ਬਹੁਤ ਹਾਂ ਉਹ ਬਹੁਤ ਵੱਡਾ ਦਬਾਅ ਦਿੱਲੀ ਦੀ ਸਰਕਾਰ ਉੱਤੇ ਹੋਊਗਾ ਔਰ ਕਿਸਾਨ ਜਿਹੜੇ ਉੱਥੇ ਮੋਰਚਿਆਂ ਤੇ ਬੈਠੇ ਆ ਜਦੋਂ ਅੰਦਰ ਦਾ ਤੇ ਬਾਹਰ ਦਾ ਦਬਾਅ ਦੋਵੇਂ ਮਿਲ ਕੇ ਸੇਕ ਹੁਣ ਪਾਰਲੀਮੈਂਟ ਦਾ ਸੈਸ਼ਨ ਚੱਲਿਆ ਉਹਦੇ ਉੱਤੇ ਪਊਗਾ ਤੇ ਮੈਨੂੰ ਲੱਗਦਾ ਕਿ ਆਪਣੀ ਮੂਵਮੈਂਟ ਜਿਹੜੀ ਆ ਉਹ ਬਹੁਤ ਨੈਗੋਸ਼ੀਏਸ਼ਨ ਦੇ ਨੇੜੇ ਪਹੁੰਚ ਗਈ ਕੋਈ ਨਾ ਕੋਈ ਹੱਲ ਨਿਕਲੂਗਾ ਹਾਂਜੀ
अहबाब जी सवाल इसे करके आ रहा है, हो सकता है सवाल तुहानू किसी ने ना पूछा हो, सवाल इसलिए खड़े किए जा रहे हैं अहबाब जी, ये सवाल इसलिए खड़े किए जा रहे हैं कि एक माहौल बनाया जाए गलबात लई, क्योंकि बहुत महीनों तो किसान जथेबंदियों के आगू किसान मजदूर औरतां बच्चे सब उत्थे बैठे है, तुसी तुहाडी सरकार उत्थे देखदी पई है, तुसी वाईफाई वगैरह होर कई सहूलतां देण दा उत्थे उपराला भी कीता है अहबाब जी, सर ये उपराला भी कर दो अहबाब जी। सर ये हूँ सुनो, मैं पहली गल मैं एक ना मैं थोड़ा जिहा स्पष्ट कर दा कि मेरी पहली गल सी कि 97% किसान यह शांतिपूर्वक प्रोटेस्ट करके आए ने, 3-4% ने रौला पाया, जे इन्हां चो कोई डिस्प्यूट करदा, जे तुसी कह रहे हो कि नहीं जी सारे किसान खराब सी तां कोई कह दे, पहली गल। दूजी गल असीं बार बार कहने कि असीं राजनीतिक लाहा नहीं लैणा, साडे लीडर ने कहा कि जिथे भी तुसीं जाणा अपने पार्टी दे सिंबल छड्ड के जाणा। तीजी गल असीं हर थां ते रिपीट कर रहे हां कि साडी लड़ाई बहुत ही फासिस्ट मानसिकता वाले लोकां नाल है, जिहड़ी मानसिकता सिर्फ ऑर्डर देन च विश्वास रखती है ते जिहड़ी सामने उठदी आवाज है उस आवाज नूं दबाउण च विश्वास रखती है। इस लई इस टाइम ते आपां नूं अपने जिहड़े पोलिटिकल मतभेद ने उहनां नूं भुल के कंटीन्यूअसली कलेक्टिव बैकिंग किसानां नूं देनी चाहीदी है। सारे पोलिटिकल मतभेद दी गल ही नहीं हो रही अहबाब जी, इह तां पोलिटिकल पार्टियां ने तुहाडे उत्ते सवाल ही नहीं खड़ा कीता सर, इह सवाल ही असीं खड़ा कर रहे हैं कि तुसीं इहो जिहियां चीज़ां सामने रख दो। सर रखी तो चाहते हूँ, मेरी गल सुनो, मैं तो यही गल नहीं समझ आ रही कि मैं थोड़ा एक गल कह रहा कि आम आदमी पार्टी के पेजिस से पई हुई है जी कि आप ट्रैक्टर रैली इतों शांतमई निकलती सी, हुण दूजा जे कितने कि कलेश पै रहा है वो रिस्पोंसिबिलिटी साड़ी है कि पुलिस सानू पुलिस दे तुसी वो भी कट लो। सर 97% वाला बयान अहबाब जी, 97% वाला बयान तुहाडा, एक मिनट प्रसम जी सिंह सॉरी मैनू आवाज़ नहीं, 97% वाला बयान तुहाडा है कि अरविंद केजरीवाल का? सर 97% वाला बयान सब का है, मैं पार्टी का नुमाइंदा होने के नाल बड़े पूरे पूरी जिम्मेवारी ना कह रहे हैं कि मैक्सिमम नंबर ऑफ किसान जिहड़े सी ओह शांतिपूर्वक ढंग नाल अपना उत्थे प्रोटेस्ट करके आए ने, 3-4% या 5% जिहड़े लोग भटके हुए सी जिन्होंने हिंसा की है उहदी असीं निंदा करदे हां, उन्होंने फड़ो उन्होंने सजा दिओ, ठीक है हां प्रसन्न जी, सारे किसानों नूं रब दा वास्ता वायलेंट ना तुसीं उन्होंने घोषित करो, ठीक है हां प्रसन्न जी। मेरी इन्नी इंटरवेंशन है केपी सिंह, सॉरी तुहाडे बिना सवाल लिया के कई बारी इत्थे चर्चा भी चलती है, शंके भी खड़े होंगे कि जो कोई संकट केजरीवाल की सरकार से पैंदा तो अमित शाह तो मदद लेंदे आ, ये जिहड़े शंके पैदा हुए आ जिवें करोना की लड़ाई दे विच भी वो जाके उन्होंने फिर मीटिंगां कीतियां फिर रल मिल के सारा उसनों हैंडल किया गया जो भी हैगा, ये जिहड़े शंके आ कि इत्थे बारों बारों जिस तरह इत्थे एक दूजे की विरोधता लगती है पर अंदरों रल के समझदारी नाल चलदे, इहनूं दूर करन दा एक बहुत साडे कोल गोल्डन अपॉर्चुनिटी आ, ਕਰਾਓ ਨਾ ਤੁਸੀਂ 5-7 ਵਾਰੀਆਂ ਰੈਲੀਆਂ ਉੱਥੇ, ਮੈਂ ਇੱਕ ਮਨਜੀਤ ਜੀ ਚਲੋ ਉਹਦਾ ਵੀ ਮੈਂ ਜਵਾਬ ਦੇ ਦਿੰਦਾ, ਉਹਦਾ ਵੀ ਮੈਂ ਜਵਾਬ ਦੇ ਮੁਕਾਬਲਾ, ਨਹੀਂ ਨਹੀਂ ਕੌਣ ਫਾਜ਼ਿਲ ਦਾ ਮੁਕਾਬਲਾ ਕਰ ਰਿਹਾ ਜਿਹੜਾ ਤੁਸੀਂ ਫਾਜ਼ਿਲ, ਇਹਦਾ ਮੈਂ ਜਵਾਬ ਦਿੰਦਾ ਤੇ ਕੌਣ ਅੰਦਰੋਂ ਅੰਦਰੀ ਕਹਿੰਦਾ ਇਹ ਸ਼ੱਕ ਦੂਰ ਹੋਣਾ ਚਾਹੀਦਾ। ਚਲੋ ਮੈਂ ਇੱਕ ਛੋਟਾ ਬ੍ਰੇਕ ਲਾ, ਬਾਬ ਜੀ ਬ੍ਰੇਕ ਲੈ ਲੈਣ ਦੋ, ਮੈਨੂੰ ਬ੍ਰੇਕ ਲੈ ਲੈਣ ਦੋ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਸਵਾਲਾਂ ਦੇ ਜਵਾਬ ਮਿਲਣ, ਜਿਹੜੇ ਇਹ ਮੇਰੇ ਸਵਾਲ ਨਹੀਂ ਹੁੰਦੇ ਤੁਹਾਡੇ ਸਵਾਲ ਹੁੰਦੇ, ਜਿਹੜੇ ਸਵਾਲ ਤੁਸੀਂ ਕਰਦੇ ਹੋ ਉਹ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਠਰਾਮੇ ਨਾਲ ਡਿਬੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਚਰਚਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਸਾਨਾਂ ਨੂੰ ਸਰਕਾਰ ਦਾ ਸੱਦਾ ਕਦੋਂ? ਸੱਦਾ ਉਦੋਂ ਹੀ ਆਊਗਾ ਜਦੋਂ ਮਾਹੌਲ ਆ ਜਿਹੜਾ ਉਸ ਤਰੀਕੇ ਨਾਲ ਤਿਆਰ ਕੀਤਾ ਜਾਊਗਾ। ਵਾਪਸ ਆ ਰਹੇ ਹਾਂ ਕਿਸਾਨ ਜਥੇਬੰਦੀਆਂ ਅਤੇ ਕੇਂਦਰ ਸਰਕਾਰ ਵਿੱਚ ਗੱਲਬਾਤ ਲਈ ਕਿਹੜਾ ਮਾਹੌਲ ਤਿਆਰ ਕੀਤਾ ਜਾ ਰਿਹਾ? ਅਰਜੀਵ ਦਾਰਾ ਇੱਕ ਲਾਈਨ ਵਿੱਚ ਮੈਨੂੰ ਜਵਾਬ ਦੇ ਦਿਓ, ਉਸ ਤੋਂ ਬਾਅਦ ਮੈਂ ਅਹਿਬਾਬ ਜੀ ਤੋਂ ਸਵਾਲ ਲੈਣਾ। ਅਰਜੀਵ ਦਾਰਾ, ਦਿੱਲੀ ਦੇ 3 ਬਾਰਡਰ ਦੇ ਉੱਤੇ ਵੱਡੀ ਗਿਣਤੀ ਵਿੱਚ ਕਿਸਾਨ ਬੈਠੇ ਆ, ਗਾਜ਼ੀਪੁਰ, ਟਿੱਕਰੀ ਅਤੇ ਸਿੰਘੂ, ਇਸ ਤੋਂ ਇਲਾਵਾ ਦਿੱਲੀ ਦੇ ਕਿਹੜੇ ਬਾਰਡਰ ਜਿਹੜੇ ਖਾਲੀ ਪਏ ਆ? ਮੈਨੂੰ ਲੱਗਦਾ ਚਿੱਲਾ ਵਾਲਾ ਬਾਰਡਰ ਹੁਣ ਸ਼ਾਇਦ ਖਾਲੀ ਹੋ ਗਿਆ ਹੋਵੇ, ਬਾਕੀ ਇੱਕ ਗੁੜਗਾਵੇਂ ਵਾਲਾ ਬਾਰਡਰ ਹੈ ਜਿਹੜਾ ਬਿਲਕੁਲ ਦਿੱਲੀ ਦੇ ਵਿੱਚ ਐਂਟਰੀ 'ਤੇ ਨਹੀਂ, ਦਿੱਲੀ ਗੁੜਗਾਵੇਂ ਦੇ ਰਾਜੀਵ ਚੌਂਕ ਕੋਲ ਇੱਕ ਪ੍ਰੋਟੈਸਟ ਚੱਲ ਰਿਹਾ, ਉਸ ਤੋਂ ਪਿੱਛੇ ਦਿੱਲੀ ਜੈਪੁਰ ਰੋਡ ਜਿਹੜਾ ਹੈ ਉਹਦੇ ਉੱਤੇ ਪ੍ਰੋਟੈਸਟ ਚੱਲ ਰਿਹਾ, ਬਾਕੀ ਛੋਟੇ ਛੋਟੇ ਰਸਤੇ ਤਾਂ ਹੋਣੇ ਹੀ ਹੈ, ਉਹਦੇ 'ਚ ਤਾਂ ਕੋਈ ਸ਼ੱਕ ਨਹੀਂ। ਠੀਕ ਹੈ ਅਹਿਬਾਬ ਜੀ, ਪ੍ਰੋਫੈਸਰ ਮਨਜੀਤ ਸਿੰਘ ਵਾਰ ਵਾਰ ਕਹਿ ਰਹੇ ਆ ਕਿ ਤੁਸੀਂ ਉੱਥੇ ਤੁਹਾਡੇ ਇੰਨੇ MLA ਆ, ਕੋਈ ਰੈਲੀਆਂ ਕਰ ਦਿਓ ਜਿਹਨਾਂ ਨਾਲ ਇਸ ਅੰਦੋਲਨ ਨੂੰ ਸਪੋਰਟ ਮਿਲੇ। ਅਹਿਬਾਬ ਜੀ, ਦਿੱਲੀ ਦੇ 3 ਬਾਰਡਰਾਂ ਦੇ ਉੱਤੇ ਕਿਸਾਨ ਵੱਡੀ ਗਿਣਤੀ ਵਿੱਚ ਬੈਠੇ ਆ, ਜੇ ਤੁਸੀਂ ਵਾਕਈ ਸਪੋਰਟ ਕਰਦੇ ਹੋ, ਪਾਰਲੀਮੈਂਟ ਵਿੱਚ ਤੁਹਾਡੇ MPs ਨੇ ਬਹੁਤ ਜ਼ੋਰ ਸ਼ੋਰ ਨਾਲ ਆਵਾਜ਼ ਉਠਾਈ, ਇਹਨਾਂ 'ਚ ਕੋਈ ਸ਼ੱਕ ਨਹੀਂ ਗਾ, ਪਰ ਤੁਸੀਂ ਵਿਧਾਨ ਸਭਾ ਵਿੱਚ ਇਕੱਲੇ ਬਿੱਲ ਪਾੜ ਕੇ ਸਾਰਤਾ, ਅਹਿਬਾਬ ਜੀ ਹੁਣ ਤੁਸੀਂ ਕੀ ਕਰ ਸਕਦੇ ਹੋ? ਸਰ ਅਸੀਂ ਪਹਿਲੀ ਗੱਲ ਤਾਂ ਅਸੀਂ ਜਿਹੜੀ ਸਪੋਰਟ ਹੈ, ਮੈਂ ਪ੍ਰੋਫੈਸਰ ਸਾਹਿਬ ਦੀ ਗੱਲ ਦਾ ਇੱਕ ਛੋਟਾ ਜਿਹਾ ਜਵਾਬ ਦੇਣਾ ਚਾਹੂੰਗਾ ਕਿ ਜੇ ਕੋਈ ਪੋਲੀਟੀਕਲ ਪਾਰਟੀ ਪੋਲੀਟੀਕਲ ਇਸ਼ੂ ਬਣਾ ਕੇ ਇਹਨਾਂ ਦੇ ਹੱਕ 'ਚ ਰੈਲੀਆਂ ਕਰਦੀ ਹੈ, ਮੈਂ ਸਮਝਦਾ ਉਹ ਕਿਸਾਨ ਵੱਲੋਂ ਉਹਨੂੰ ਕਮਜ਼ੋਰ ਕਰਨ ਦੀ ਗੱਲ ਹੋਊਗੀ, ਕਿਉਂਕਿ ਕਿਸਾਨ ਵਾਰ ਵਾਰ ਕਹਿ ਰਹੇ ਆ ਕਿ ਸਾਨੂੰ ਕਿਸੇ ਵੀ ਤਰੀਕੇ ਨਾਲ ਪੋਲੀਟੀਕਲ ਫੈਟ ਪਲੇਟਫਾਰਮ ਦੀ ਮਦਦ ਦੀ ਲੋੜ ਨਹੀਂ। ਪਹਿਲੀ ਗੱਲ ਸਾਡੀ ਪਾਰਟੀ ਨਹੀਂ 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 ਕਿੱਥੇ ਸਾਹਿਬ ਨੂੰ ਗੱਲ ਖਤਮ ਕਰ ਦਿਓ, ਇੱਕ ਮਿੰਟ ਪ੍ਰੈਸ ਸਾਹਿਬ ਸੁਣ ਲਈਏ, ਸਰ ਸੁਣ ਲਈਏ, ਪ੍ਰੈਸ ਸਾਹਿਬ ਸੁਣ ਲਈਏ, ਬੋਲੋ ਪ੍ਰੈਸ ਸਾਹਿਬ ਸੁਣ ਲਈਏ, ਸੁਣ ਲਈਏ, ਬੋਲੋ ਬੋਲੋ ਬਾਬ ਜੀ, ਬੋਲੋ ਬੋਲੋ, ਤੁਸੀਂ ਉਹਨਾਂ ਨੂੰ ਐਡਰੈਸ ਨਾ ਕਰੋ, ਇਹਦਾ ਐਡਰੈਸ ਕਰੋ, ਬੋਲੋ ਬਾਬ ਜੀ
जी मेरी सिर्फ इन्नी बेनती है कि असी बार बार कह रहे हैं कि सिविल सोसाइटी होगी, सारियां पोलिटिकल पार्टीज होगी, सानू इस टाइम ते एकजुट होके असी सानू इहनां दा सामना करना पऊगा। असी तां बार बार रिक्वेस्ट कर रहे हैं कि थोड़ी जिहड़ी लड़ाई है बहुत ताकतवर पार्टी है, फासीवादी ताकतां नाल उहनां दा मुकाबला डट के करना पैणा आपां नूं, नहीं तां नहीं होणा कोई हल। ठीक है, तुसीं सर बिल्लां दे खिलाफ कानूनां दे खिलाफ कोई मता क्यों नहीं पाया विधान सभा च? सर विधान सभा च मता पै चुका, केजरीवाल साहब ने जदों मता पाड़ ही दित्ता, क्यों रोक रहे थे कि तुहाडे सवाल दा जवाब दे रहे है? नहीं नहीं, मेरा इन्ना ही कहना है कि ਉਹ ਇਹ ਕਹਿ ਰਹੇ ਆ ਕਿਸਾਨ, ਆਪਾਂ ਗਲਤ ਬਿਆਨੀ ਨਾ ਕਰੀਏ ਕਿ ਸਾਡੀ ਸਟੇਜ ਦੇ ਉੱਤੇ ਅਸੀਂ ਲੀਡਰਾਂ ਨੂੰ ਨਹੀਂ ਆਉਣ ਦੇਵਾਂਗੇ। ਪਰ ਜੇ ਹੁਣ ਅਕਾਲੀ ਦਲ ਪੰਜਾਬ ਦੇ ਅੰਦਰ 5 ਲੱਖ ਲੋਕਾਂ ਦੀ ਰੈਲੀ ਕਰਕੇ ਤੇ ਉਹਨਾਂ ਦੀ ਮਦਦ ਦੇ ਵਿੱਚ ਨਿੱਤਰਤਾ, ਤੇ ਉਹਨਾਂ ਨੂੰ ਕੀ ਤਕਲੀਫ ਹੋਊਗੀ ਕਿ ਉਹ ਕਹਿਣਗੇ ਸਾਡੇ ਲਈ ਮਾੜਾ ਹੋ ਗਿਆ? ਇਸੇ ਤਰੀਕੇ ਨਾਲ ਆਰਐਲਡੀ ਨੇ ਕਿੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਯੂਪੀ ਦੇ ਵਿੱਚ, ਈਵਨ ਪ੍ਰਿਯੰਕਾ ਗਾਂਧੀ ਜਿਹੜੀ ਆ ਉੱਥੇ ਕਦੋਂ ਹੋਈਆਂ ਜੀ ਰੈਲੀ ਕਰਕੇ? ਇੱਕ ਮਹੀਨੇ ਕਦੋਂ ਹੋਈਆਂ ਮਨਜੀਤ ਸਿੰਘ ਜੀ? ਬਾਬ ਜੀ ਸਰ ਸੁਣ ਲਓ, ਹੁਣ ਨਾ ਇਦਾਂ ਨਾ ਕਰਿਆ ਕਰੋ, ਹੁਣੇ ਕਰਕੇ ਅੱਡੇ ਆ। ਇਸ ਕਰਕੇ ਕੋਈ ਕਿਸੇ ਨੂੰ ਮਨਾ ਨਹੀਂ, ਜੇ ਕੇਜਰੀਵਾਲ ਜੀ ਰੈਲੀਆਂ ਕਰਨਗੇ ਕਿਸਾਨਾਂ ਦੇ ਹੱਕ ਦੇ ਵਿੱਚ ਦਿੱਲੀ ਦੇ ਅੰਦਰ, ਉਹ ਇਸ ਦੀ ਵਿਰੋਧਤਾ ਕਰਨਗੇ? ਹੱਦ ਹੋ ਗਈ ਹੈ ਤੁਸੀਂ। ਆਪਾਂ ਉਹ ਇਹ ਕਹਿ ਰਹੇ ਆ ਕਿ ਸਾਡੇ ਪਲੇਟਫਾਰਮ ਤੇ ਆ ਕੇ ਤੁਸੀਂ ਸਾਡੇ ਅੰਦਰ ਖਲਲ ਨਾ ਪਾਓ। ਜੇ ਇੰਡੀਪੈਂਡੈਂਟ ਤੁਸੀਂ ਰੈਲੀਆਂ ਕਰਕੇ ਧੜੱਲੇ ਨਾਲ ਉਹਨਾਂ ਦੀ ਆਵਾਜ਼ ਨੂੰ ਤਾਕਤ ਦਿੰਦੇ ਆ, ਤੇ ਕੌਣ ਨਾ ਕਰੂਗਾ? ਚਲੋ ਠੀਕ ਹੈ ਅਰਜੀਵ ਦਾਰਾ, ਮੈਂ ਹੁਣ ਉਸ ਪੁਆਇੰਟ ਤੇ ਆ ਜਾਵਾਂ ਜਿਹੜੇ ਪੁਆਇੰਟ ਤੇ ਅਸੀਂ ਡਿਬੇਟ ਸ਼ੁਰੂ ਕੀਤੀ ਸੀ ਹੁਣ, ਕਿਉਂਕਿ ਡਿਬੇਟ ਐਂਡ ਕਰਨੀ ਆ ਆਪਾਂ। ਅਰਜੀਵ ਦਾਰਾ, ਗੱਲਬਾਤ ਲਈ ਮਾਹੌਲ ਕਿਵੇਂ ਤਿਆਰ ਹੋਊਗਾ? ਮੇਰਾ ਮੂਲ ਸਵਾਲ ਤਾਂ ਇਹੀ ਸੀਗਾ ਜਿੱਥੋਂ ਸ਼ੁਰੂ ਹੋਇਆ। ਦੇਖੋ, ਗੱਲਬਾਤ ਦੇ ਵਾਸਤੇ ਬਹੁਤ ਸਿੰਪਲ ਗੱਲ ਹੈ। ਕਿਸਾਨ ਲੀਡਰਸ਼ਿਪ ਨੇ ਲਗਾਤਾਰ ਕਿਹਾ ਆਹ ਸਾਡੀ ਮੰਗਾਂ ਨੇ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈਗੇ ਹਾਂ। ਸਰਕਾਰ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਅਸੀਂ MSP ਦਾ ਕਾਨੂੰਨ ਕਿਵੇਂ ਬਣ ਸਕਦਾ ਹੈ, ਕਿਉਂ ਬਣ ਸਕਦਾ ਹੈ, ਇਹਦੇ ਬਾਰੇ ਗੱਲ ਕਰ ਲਓ, ਇਹ ਕਦੇ ਨਹੀਂ ਕਿਹਾ। ਪ੍ਰਧਾਨ ਮੰਤਰੀ ਜੀ ਕਹਿੰਦੇ ਨੇ MSP ਹੈ, ਥੀ ਔਰ ਰਹੇਗੀ। MSP ਦਾ ਰੇਟ ਤਾਂ ਹੁੰਦਾ, ਖਰੀਦ ਨਹੀਂ ਹੁੰਦੀ, ਸਿਰਫ 6% ਹੁੰਦੀ ਹੈ ਪੂਰੇ ਦੇਸ਼ ਦੇ ਵਿੱਚ। ਸਰਸੋਂ, ਬਾਜਰਾ, ਸੂਰਜਮੁਖੀ, ਇਹ ਸਾਰੀ ਫਸਲਾਂ ਪੰਜਾਬ ਹਰਿਆਣੇ ਦੇ ਵਿੱਚ ਵੀ ਨਹੀਂ ਹੁੰਦੀਆਂ, ਇੱਕ ਗੱਲ। ਇਸ ਕਰਕੇ ਉਹਦੀ ਗੱਲ ਕਦੇ ਕਰ ਹੀ ਨਹੀਂ ਰਹੇ ਹੋ। ਦੂਜੇ ਪਾਸੇ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਠੀਕ ਹੈ ਤੁਸੀਂ ਆਓ ਸਾਡੇ ਨਾਲ ਗੱਲ ਕਰੋ ਕਿ ਇਹ ਕਾਨੂੰਨ ਅਸੀਂ ਵਾਪਸ, ਜੇ ਤੁਸੀਂ ਸਾਨੂੰ ਕਨਵਿੰਸ ਕਰ ਦਿਓਗੇ ਕਿ ਇਹ ਕਿਸਾਨੀ ਅਤੇ ਖੇਤੀ ਨੂੰ ਉਜਾੜਨ ਵਾਲੇ ਕਾਨੂੰਨ ਨੇ, ਅਸੀਂ ਵਾਪਸ ਲੈਣ ਵਾਸਤੇ ਸਾਡਾ ਮਨ ਖੁੱਲ੍ਹਾ ਹੈ, ਤੁਸੀਂ ਗੱਲ ਤਾਂ ਕਰੋ। ਇਹ ਉਹਨਾਂ ਨੇ ਕਦੇ ਵੀ ਨਹੀਂ ਕਿਹਾ ਸਾਡਾ ਮਨ ਖੁੱਲ੍ਹਾ ਹੈ, ਜਦੋਂ ਉਹ ਕਹਿੰਦੇ ਨੇ ਇਹ ਤਾਂ ਕਾਨੂੰਨ ਤੋਂ ਵਾਪਸ ਹੋਣਗੇ ਹੀ ਨਹੀਂ। ਇਹ ਜਿਹੜੀ ਗੱਲ ਹੈ ਇਹ ਸਭ ਤੋਂ ਵੱਡੀ ਬਾਧਾ ਹੈ। ਅਤੇ ਕਿਸਾਨ ਕਹਿ ਰਹੇ ਨੇ ਇਹ ਸਾਡੀ ਮੰਗਾਂ ਨੇ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈਗੇ ਹਾਂ। ਉਹਨਾਂ ਨੇ ਪ੍ਰਸਤਾਵ ਦਿੱਤਾ, ਇਹਨਾਂ ਨੇ ਕਿਹਾ ਤੁਹਾਡਾ ਸਸਪੈਂਸ਼ਨ ਵਾਲਾ ਪ੍ਰਸਤਾਵ ਮਨਜ਼ੂਰ ਨਹੀਂ, ਸੁਪਰੀਮ ਕੋਰਟ ਨੇ ਪਹਿਲਾਂ ਹੀ ਕਰ ਰੱਖਿਆ। ਸਰਕਾਰ ਉਸ ਤੋਂ ਬਾਅਦ ਜਿੱਤੇ ਅੜੀ ਹੋਈ ਹੈ। ਮੰਤਰੀ ਨੇ ਉਦਣ ਕਿਹਾ ਸੀ ਹੁਣ ਜਿੱਦਣ ਕਿਸਾਨ ਸਾਡਾ ਪ੍ਰਸਤਾਵ ਮੰਨ ਕੇ ਆ ਜਾਣਗੇ, ਫੋਨ ਕਰ ਦੇਣਗੇ, ਅਸੀਂ ਮੰਨ ਲਿਆ, ਉਦਣ ਅਸੀਂ ਡਿਕਲੇਅਰ ਕਰ ਦੇਵਾਂਗੇ। ਬਈ ਕੀ ਮੰਨ ਲਿਆ, ਉਹ ਤਾਂ ਸੁਪਰੀਮ ਕੋਰਟ ਨੇ ਕਰ ਰੱਖਿਆ, ਤੁਸੀਂ ਉਹਦੇ 'ਚ ਕੀ ਕਰਨਾ? ਇਸ ਕਰਕੇ ਲੋਕਾਂ ਦਾ ਦਬਾਅ ਜਿਹੜਾ ਤੁਸੀਂ ਦੇਖਿਆ, ਕੱਲ੍ਹ ਜਗਰਾਉਂ ਦੇ ਵਿੱਚ ਵੱਡੀ ਪੰਚਾਇਤ ਹੋਈ, ਪੂਰੇ ਹਰਿਆਣੇ ਦੇ ਵਿੱਚ ਹੋ ਰਹੀਆਂ ਨੇ, ਰਾਜਸਥਾਨ ਦੇ ਵਿੱਚ ਹੋ ਰਹੀਆਂ ਨੇ, UP ਦੇ ਵਿੱਚ ਹੋ ਰਹੀਆਂ ਨੇ, ਹੁਣ ਵੈਸਟਰਨ UP ਤੋਂ ਵੀ ਅੱਗੇ ਜਾ ਰਹੀਆਂ ਨੇ, ਪੂਰੇ ਦੇਸ਼ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਪੰਚਾਇਤ ਹੁਣ ਜਾ ਰਹੀ ਹੈ। ਇਸ ਤਰ੍ਹਾਂ ਦੇ ਜਿਹੜਾ ਲਗਾਤਾਰ ਪੂਰੇ ਦੇਸ਼ ਦੇ ਵਿੱਚ ਜਿਹੜਾ ਅਭਿਆਨ ਚੱਲ ਰਿਹਾ, ਇਹਦੇ ਨਾਲ ਸਰਕਾਰ ਨੂੰ ਝੁਕਣਾ ਪਏਗਾ, ਸਰਕਾਰ ਦੇ ਦਬਾਅ ਪਏਗਾ, ਅਤੇ ਸਾਰੀ ਪਾਰਟੀਆਂ ਨੂੰ, ਸਾਰੇ ਲੋਕਾਂ ਨੂੰ, ਸਾਰੇ ਦੇਸ਼ ਦੇ ਜਨ ਨੂੰ ਬੜੀ ਮਜ਼ਬੂਤੀ ਨਾਲ ਖੜੇ ਹੋ ਕੇ ਸਰਕਾਰ ਨੂੰ ਦੱਸਣਾ ਪਏਗਾ ਕਿ ਜਿਹਦੇ ਨਾਲ ਸਰਕਾਰਾਂ ਨਹੀਂ ਚੱਲਦੀਆਂ, ਲੋਕਾਂ ਦੇ ਹਿੱਤਾਂ ਵਿੱਚ ਚੱਲਦੀਆਂ ਨੇ, ਕਾਰਪੋਰੇਟ ਦੇ ਹਿੱਤ ਦੇ ਵਿੱਚ ਨਹੀਂ ਚੱਲ ਸਕਦੀਆਂ। ਅਰਜੀਵ ਦਾਰਾ, ਵੈਸੇ ਸਵਾਲ ਮੈਂ ਬਹੁਤ ਘੱਟ ਪੁੱਛਿਆ, ਪਰ ਇਹ ਸਵਾਲ ਲਗਾਤਾਰ ਉੱਠ ਰਿਹਾ, ਕਹਿੰਦੇ ਜਗਿੰਦਰ ਯਾਦਵ ਫੈਸਲਾ ਨਹੀਂ ਹੁੰਦੇ ਰਹੇ। ਇਹ ਮਤਲਬ ਮੈਨੂੰ ਲੱਗਦਾ ਕਿ ਜਿਨ੍ਹਾਂ ਲੋਕਾਂ ਕੋਲ ਨਾ ਤਾਂ ਜਾਂ ਤਾਂ ਸੂਚਨਾਵਾਂ ਨਹੀਂ ਗੀਆਂ, ਜਾਂ ਜਿਹਨਾਂ ਨੂੰ ਦੇਖਣਾ ਅਤੇ ਪੜ੍ਹਨਾ ਨਹੀਂ ਆਉਂਦਾ, ਜਾਂ ਫਿਰ ਜਿਨ੍ਹਾਂ ਦੇ ਇਰਾਦੇ ਹੀ ਇੰਨੇ ਕੁਤਸਿਤ ਨੇ, ਕੁਤਸਿਤ ਹਿੰਦੀ ਦਾ ਵਰਡ ਹੈ, ਬਹੁਤ ਹੀ ਖਰਾਬ ਇਰਾਦੇ ਨੇ ਜਿਹੜੀ ਇਸ ਤਰ੍ਹਾਂ ਦੀ ਗੱਲ ਕਰਦੇ ਨੇ। ਤੁਹਾਨੂੰ ਯਾਦ ਹੋਏਗਾ ਜਦੋਂ ਇਹ ਕਿਹਾ ਅਮਿਤ ਸ਼ਾਹ ਨੇ ਕਿ ਯੋਗੇਂਦਰ ਯਾਦਵ ਦੇ ਨਾਲ ਗੱਲਬਾਤ ਕਰਨ ਨਾ ਆਵੇ, ਉਹਨਾਂ ਨੇ ਕਿਹਾ ਠੀਕ ਹੈ ਤੁਸੀਂ ਜਾਓ, ਮੈਂ ਨਹੀਂ ਜਾਵਾਂਗਾ। ਕਿਸੇ ਗੱਲਬਾਤ ਦੇ ਵਿੱਚ ਨਹੀਂ ਸੀਗੇ। ਕੋਈ ਵੀ ਫੈਸਲਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਬਹਿ ਕੇ ਤੈਅ ਕੀਤਾ ਸਰਵਸੰਮਤੀ ਨਾਲ, ਉਹ ਤੋਂ ਇਲਾਵਾ ਇੱਕ ਗੱਲ ਕਦੇ ਯੋਗੇਂਦਰ ਯਾਦਵ ਨੇ ਕਹੀ ਹੋਈ ਕੋਈ ਦੱਸ ਦੇਵੇ। ਉਹਨਾਂ ਨੇ ਕਦੇ ਪੀਸ ਤੋਂ ਇਲਾਵਾ ਗੱਲ ਕੀਤੀ ਹੋਵੇ, ਕੌਂਸਟੀਟਿਊਸ਼ਨਲ ਦਾਇਰੇ ਤੋਂ ਬਾਹਰ ਦੀ ਗੱਲ ਕੀਤੀ ਹੋਵੇ, ਉਹ ਜੇ ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਇਸ ਕਰਕੇ ਮੈਨੂੰ ਲੱਗਦਾ ਹੈ ਇਸ ਤੋਂ ਵੱਡਾ ਝੂਠ, ਇਸ ਤੋਂ ਵੱਡੀ ਬਕਵਾਸ, ਇਸ ਤੋਂ ਵੱਡੀ ਵਾਹੀਆਤ, ਇਸ ਤੋਂ ਵੱਡੀ ਪੂਰੇ ਗੱਲਬਾਤ ਨੂੰ ਤੋੜਨ ਵਾਸਤੇ ਅਤੇ ਕਿਸਾਨਾਂ ਲੀਡਰਸ਼ਿਪ ਨੂੰ ਖਾਰਿਜ ਕਰਨ ਤੋਂ ਨਹੀਂ ਹੋ ਸਕਦੀ। ਇੱਕ ਗੱਲ ਮੈਂ ਤੁਹਾਨੂੰ ਆਖਰੀ ਗੱਲ ਕਹਿ ਦਿਆਂ, ਇਹ ਕਹਿ ਦੇਣਾ ਕਿ ਯੋਗੇਂਦਰ ਯਾਦਵ ਨਹੀਂ ਹੁਣ ਦੇ ਰਿਹਾ, ਮਤਲਬ ਇਹ ਕਹਿਣ ਵਾਲੇ ਬੰਦੇ ਨੂੰ ਲੱਗਦਾ ਹੈ ਕਿ ਪੰਜਾਬ ਅਤੇ ਦੇਸ਼ ਦੇ ਜਿਹੜੇ ਬਾਕੀ ਕਿਸਾਨ ਯੂਨੀਅਨ ਦੇ ਲੀਡਰ ਨੇ ਜਿਹੜੇ ਇਸ ਲੀਡਰਸ਼ਿਪ ਦੇ ਵਿੱਚ ਲੀਡ ਕਰ ਰਹੇ ਨੇ ਕਿ ਉਹਨਾਂ ਦੀ ਗੱਲ ਦਾ ਕੋਈ ਸ਼ੈ ਨਹੀਂ ਹੈਗੀ। ਬਰਾਬਰ ਸਾਰਿਆਂ ਦੀ ਆਵਾਜ਼ ਹੈ, ਬਰਾਬਰ ਵਿਚਾਰ ਕਰਦੇ ਨੇ, ਬਹੁਤ ਲੰਬੀ ਡੈਮੋਕ੍ਰੈਟਿਕ ਤਰੀਕੇ ਨਾਲ ਗੱਲਬਾਤ ਕਰਕੇ ਸਹਿਭਾਗਿਤਾ ਨਾਲ
ਸਾਂਝੀ ਵਿਚਾਰ ਬਣਾ ਕੇ ਵਿਅਕਤ ਕਰਦੇ ਨੇ, ਉਸੇ ਤੇ ਸਾਰੇ ਚੱਲਦੇ ਨੇ। ਠੀਕ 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 ਰਾਣਾ ਵਜੀਰ, ਚੱਲ ਤੁਸੀਂ ਵੀ ਜੋਗਿੰਦਰ ਯਾਦਵ ਤੇ ਤੁਹਾਡੇ ਲੀਡਰ ਵੀ ਨਿਸ਼ਾਨਾ ਮਾਰ ਰਹੇ ਸੀਗੇ, ਤਾਂ ਲੱਗਦਾ ਜੋਗਿੰਦਰ ਯਾਦਵ ਅੜਿੱਕਾ? ਨਹੀਂ, ਮੈਂ ਦੇਖੋ ਕੇਪੀ ਸਾਹਿਬ, ਜਿੱਦਾਂ ਦੇ ਜੋਗਿੰਦਰ ਯਾਦਵ ਜੀ ਦੀ ਭੂਮਿਕਾ ਰਹੀ, ਮੈਂ ਉਹਦੇ ਤੇ ਕੋਈ ਕਿੰਤੂ ਪ੍ਰਿੰਤੂ ਨੂੰ ਕਰਦਾ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕੀਤੀ ਹੈ ਵੀ ਇਹ ਜਿਹੜਾ ਮਸਲਾ, ਇਹਦੇ 'ਚ ਪੋਲੀਟਿਕਸ ਨਹੀਂ ਆਉਣੀ ਚਾਹੀਦੀ। ਜੇ ਅਸੀਂ ਸਾਡੇ ਸਾਰੇ ਸੰਯੁਕਤ ਮੋਰਚੇ ਦੇ ਕਿਸੇ ਵੀ ਇੱਕ ਲੀਡਰ ਦੇ ਉੱਪਰ ਕਿੰਤੂ ਪ੍ਰਿੰਤੂ ਕਰਦੇ ਹਾਂ, ਇਹ ਕਿਤੇ ਨਾ ਕਿਤੇ ਸਾਨੂੰ ਢਾਹ ਲਾਉਣ ਵਾਲੀ ਗੱਲ ਹੋਊਗੀ। ਸੋ ਜਿੱਥੋਂ ਤੱਕ ਰਹਿ ਗਿਆ, ਮੈਂ ਸਮਝਦਾ ਕਿ ਜੋਗਿੰਦਰ ਯਾਦਵ ਤੇ ਬੈਕ ਫੋਟੋ ਤੇ ਹੋ ਕੇ ਕੰਮ ਆਪਦਾ ਵਧੀਆ ਕੀਤਾ। ਜੋ ਮੇਨ ਲੀਡ ਦੇ ਉੱਪਰ, ਮੇਨ ਫਰੰਟ ਲਾਈਨ ਦੇ ਉੱਪਰ ਕੰਮ ਕਰ ਰਹੇ ਆ ਸਾਡੇ ਸੰਯੁਕਤ ਮੋਰਚੇ ਦੇ ਲੀਡਰ, ਉਹ ਬਹੁਤ ਵਧੀਆ ਕੰਮ ਕਰ ਰਹੇ ਆ। ਆਉਣ ਵਾਲੇ ਦਿਨ ਦੇ ਚ ਮਾਹੌਲ ਏਦਾਂ ਸਿਖਾਵਾਂ ਦਾ ਹੋਣਾ ਚਾਹੀਦਾ ਕਿ ਸਾਡਾ ਇਹ ਜਲਦੀ ਤੋਂ ਜਲਦੀ ਨਿਬੜ ਜਾਵੇ। ਠੀਕ ਹੈ, ਅਹਿਬਾਬ ਗਰੇਵਾਲ, ਜੋਗਿੰਦਰ ਯਾਦਵ ਅੜਿੱਕਾ? ਸਰ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਗਾ, ਪਰ ਮੈਂ ਇੰਨਾ ਜ਼ਰੂਰ ਸਮਝਦਾ ਕਿ ਜਿਹੜੀ ਕਲੈਕਟਿਵ ਲੀਡਰਸ਼ਿਪ ਇਸ ਕਿਸਾਨ ਮੋਰਚੇ ਦੀ ਹੈ, ਉਹ ਬਹੁਤ ਹੀ ਸੂਝਵਾਨ ਤੇ ਅੱਛੀ ਲੀਡਰਸ਼ਿਪ ਹੈ, ਤੇ ਜੋਗਿੰਦਰ ਯਾਦਵ ਇਹਨਾਂ ਦੇ ਨਾਲ ਹੀ ਚੱਲ ਰਹੇ ਨੇ। ਮੇਰੀ ਤਾਂ ਇੱਕੋ ਹੀ ਬੇਨਤੀ ਹੈ ਕਿ ਇਕੱਠੇ ਹੋ ਕੇ ਇਹਨਾਂ ਦੇ ਨਾਲ ਨਾਲ ਜੇ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਸਰਕਾਰ ਨੂੰ 24 ਘੰਟੇ ਘੇਰਨ ਦਾ ਕੰਮ ਕਰਨ, ਤਾਂ ਸ਼ਾਇਦ ਉਹਨਾਂ ਦੀ ਜਿਹੜੀ ਉਹ ਹਾਈ ਹਾਰਸ ਤੇ ਚੜੇ ਹੋਏ ਨੇ, ਸ਼ਾਇਦ ਉਦੋਂ ਤੋਂ ਉੱਤਰ ਕੇ ਆ ਕੇ ਕਿਸਾਨਾਂ ਨਾਲ ਥੋੜਾ ਜਿਹਾ ਧਿਆਨ ਦੇਣਗੇ। ਮੋਦੀ ਜੀ ਕਹਿੰਦੇ ਕਿ ਮੈਂ ਕੁੱਤੇ ਦਾ ਬੱਚਾ ਮਰ ਜਾਤਾ ਤੋ ਦਿਲ ਕੋ ਦਰਦ ਹੋਤਾ ਹੈ, 200 ਬੰਦੇ ਮਰੇ ਤੇ ਉਹਨਾਂ ਨੂੰ ਦਰਦ ਨਹੀਂ ਹੋਇਆ, ਸੋ ਉਹਨਾਂ ਨੂੰ ਉਹ ਦਰਦ ਦਵਾਉਣਾ ਜ਼ਰੂਰੀ ਹੈ ਜੀ। ਅਹਿਬਾਬ ਗਰੇਵਾਲ, ਜੋਗਿੰਦਰ ਯਾਦਵ ਦੇ ਬਾਰੇ ਤੁਸੀਂ ਸਟ੍ਰੇਟ ਟਿੱਪਣੀ ਨਹੀਂ ਕਰਨਾ ਚਾਹ ਰਹੇ, ਜਦਕਿ ਤੁਸੀਂ ਤੁਹਾਡੀ ਪਾਰਟੀ ਪਹਿਲਾਂ ਜੋਗਿੰਦਰ ਯਾਦਵ ਦੇ ਖੂਬ ਨਿਸ਼ਾਨੇ ਮਾਰ ਦੀ ਰਹੀ ਹੈ, ਹੁਣ ਕਿਉਂ ਨਹੀਂ ਕਰਨਾ ਚਾਹ ਰਹੇ? ਸਰ, ਪਹਿਲੀ ਗੱਲ ਤਾਂ ਜਦੋਂ ਉਹ ਮੁੱਦਾ ਹੋਰ ਸੀ, ਇਹ ਕਿਸਾਨੀ ਦਾ ਮੁੱਦਾ, ਇਸ ਮੁੱਦੇ ਤੇ ਸਾਡਾ ਉਹਨਾਂ ਨਾਲ ਕਿਸੇ ਤਰੀਕੇ ਦਾ ਕੋਈ ਮਤਭੇਦ ਨਹੀਂ। ਉਹ ਜੋ ਕਿਸਾਨਾਂ ਦੀ ਗੱਲ ਕਰ ਰਹੇ, ਕਿਸਾਨ ਜਥੇਬੰਦੀਆਂ ਨਾਲ ਰਲ ਕੇ ਗੱਲ ਕਰ ਰਹੇ। ਆਮ ਆਦਮੀ ਪਾਰਟੀ ਮਿਸਟਰ ਯਾਦਵ ਨੂੰ ਸਪੋਰਟ ਕਰਦੀ ਹੈ? ਸਰ, ਆਮ ਆਦਮੀ ਪਾਰਟੀ ਕਿਸਾਨ, ਕਿਸਾਨ ਅੰਦੋਲਨ ਤੇ ਸੰਯੁਕਤ ਮੋਰਚਾ ਨੂੰ ਸਪੋਰਟ ਕਰਦੀ ਹੈ। ਉਹਨਾਂ ਦੇ ਹੱਕ 'ਚ ਜੋ ਵੀ ਕੋਈ ਬੋਲੂਗਾ ਉਹ ਸਿਰ ਮੱਥੇ। ਚਲੋ, ਤੁਸੀਂ ਬੜਾ ਡਿਪਲੋਮੈਟਿਕ ਜਵਾਬ ਦਿੰਦੇ ਹੋ ਬਾਬ ਜੀ। ਪ੍ਰਸਮ ਮਨਜੀਤ ਸਿੰਘ ਸਰ, ਲਾਸਟ ਕਮੈਂਟ। ਪ੍ਰਸਮ ਮਨਜੀਤ ਸਿੰਘ, ਗੱਲਬਾਤ ਲਈ ਹੁਣ ਦਰਵਾਜ਼ੇ ਕਿਵੇਂ ਖੁੱਲਣਗੇ, ਡੈਡਲੋਕ ਕਿਵੇਂ ਟੁੱਟੂਗਾ? ਪਹਿਲਾਂ ਸਾਰੇ ਡੈਡਲੋਕ ਕਰਦੇ ਰਹੇ ਸਰ, ਉਦੋਂ ਡੈਡਲੋਕ ਨਹੀਂ ਸੀਗਾ, ਉਦੋਂ ਸੰਵਾਦ ਹੋ ਰਿਹਾ ਸੀ, ਡਾਇਲੋਗ ਹੋ ਰਹੇ ਸੀਗੇ। ਡੈਡਲੋਕ ਅਸਲ ਵਿੱਚ ਹੁਣ ਆਇਆ 26 ਜਨਵਰੀ ਦੇ ਇੰਸੀਡੈਂਟ ਤੋਂ ਬਾਅਦ। ਉਸ ਤੋਂ ਪਹਿਲਾਂ ਜਿਹੜੀ ਆਖਰੀ ਬੈਠਕ ਸੀ, ਉਹਦੇ ਵਿੱਚ ਮਿਸਟਰ ਤੋਮਰ ਨੇ ਜਿਸ ਤਰੀਕੇ ਨਾਲ ਕਮੈਂਟ ਕੀਤਾ ਸੀਗਾ ਕਿਸਾਨ ਜਥੇਬੰਦੀਆਂ ਨੂੰ, ਉੱਥੋਂ ਇਹ ਲੱਗਦਾ ਸੀ ਵੀ ਗੱਲਬਾਤ ਫਿਰ ਵੀ ਤੁਰ ਸਕਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਪਰ ਹੁਣ ਉਹ ਲੱਗਦਾ ਪਿਆ ਕਿ ਦੋਨੋਂ ਧਿਰਾਂ ਹੀ ਦਰਵਾਜ਼ੇ ਬੰਦ ਕਰਕੇ ਬੈਠੀਆਂ ਹੋਈਆਂ, ਸਮਝ ਨਹੀਂ ਆ ਰਹੀ ਕਿ ਪਹਿਲ ਕੌਣ ਕਰੇ। ਪ੍ਰਸਮਜੀਤ ਸਿੰਘ, ਲਾਸਟ ਕਮੈਂਟ ਸਰ। ਨਹੀਂ, ਦੋਵੇਂ ਧਿਰਾਂ ਨਹੀਂ ਹੈ, ਕਿਸਾਨਾਂ ਦੇ ਤੇ ਦਰਵਾਜ਼ੇ ਖੁੱਲ੍ਹੇ ਆ। ਮੋਦੀ ਜੀ ਨੇ ਬੰਦ ਕੀਤਾ, ਪਰ ਮੋਦੀ ਜੀ ਨੂੰ ਇਹ ਪਤਾ ਲੱਗ ਗਿਆ ਕਿ ਉਹਨਾਂ ਦਾ ਦਰਵਾਜ਼ਾ ਹਿੱਲੀ ਜਾਂਦਾ, ਉਹਨੂੰ ਘੁਣ ਲੱਗ ਗਿਆ, ਕਿਸੇ ਵੇਲੇ ਵੀ ਡਿੱਗ ਸਕਦਾ। ਇਸ ਕਰਕੇ ਉਹ ਘਬਰਾਏ ਹੋਏ, ਬਹੁਤ ਗੱਲਾਂ ਵਾਧੂ ਫਾਲਤੂ ਵੀ ਜਿਹੜੀਆਂ ਪਾਰਲੀਮੈਂਟ 'ਚ ਕਹਿ ਗਏ, ਅਤੇ ਕਈ ਗੱਪਾਂ ਵੀ ਮਾਰ ਗਏ ਜਿਹੜੀ ਕਿ ਉਹਨਾਂ ਦਾ ਸੁਭਾਅ ਦਾ ਹਿੱਸਾ ਆ। ਇਹਦਾ ਹੱਲ ਇੱਕੋ ਹੀ ਹੈ, ਤੂਫਾਨ ਖੜਾ ਚਾਰੇ ਪਾਸੇ ਕੀਤਾ ਜਾਏ, ਨੱਕ 'ਚ ਦਮ ਕਰਤਾ ਜਾਏ ਸਰਕਾਰ ਦਾ, ਇਹਨਾਂ ਨੂੰ ਪਤਾ ਲੱਗ ਜਾਏ ਕਿ ਕਿਵੇਂ ਤੁਸੀਂ ਲੋਕਾਂ ਦੇ ਨਾਲ ਚੋਰੀ ਚੋਰੀ ਆਪਣਾ, ਤੁਹਾਨੂੰ ਚੌਕੀਦਾਰ ਲਾਇਆ ਤੇ ਤੁਸੀਂ ਚੋਰੀ ਚੋਰੀ ਆਪ ਹੀ ਚੋਰੀਆਂ ਕਮਾਉਣ ਲੱਗ ਗਏ। ਇਹ ਜਦ ਤੱਕ ਨੱਕ 'ਚ ਦਮ ਨਹੀਂ ਹੁੰਦਾ, ਇਹ ਰਾਜਨੀਤਿਕ ਲੜਾਈ ਤੇ ਬਣੀ ਗਈ ਹੈ। ਰਾਜਨੀਤਿਕ ਲੜਾਈ ਰਾਜਨੀਤਿਕ ਪਾਰਟੀਆਂ ਵੱਲੋਂ ਨਹੀਂ ਲੜੀ ਜਾਂਦੀ, ਕਿਸਾਨਾਂ ਵੱਲੋਂ ਵੀ ਲੜੀ ਜਾਂਦੀ। ਔਰ ਬੜਾ ਸਾਫ਼ ਆ ਕਿ ਚਾਰੇ ਪਾਸੇ ਪੂਰੇ ਦੇਸ਼ ਦੇ ਅੰਦਰ ਦੋ ਸਾਈਮਲਟੇਨੀਅਸਲੀ ਮੂਵਮੈਂਟਾਂ ਚੱਲਣੀਆਂ ਚਾਹੀਦੀਆਂ, ਇੱਕ ਸੰਘੀ ਢਾਂਚੇ ਨੂੰ ਮਜ਼ਬੂਤ ਕਰਨੀ, ਜਿਹੜੀਆਂ ਪਾਰਟੀਆਂ ਜਿਹੜੀਆਂ ਰੀਜਨਲ ਪਾਰਟੀਆਂ ਇਕੱਠੀਆਂ ਹੋ ਕੇ ਚਲਾ ਸਕਦੀਆਂ, ਉੱਧਰੋਂ ਵੀ ਚੋਟ ਮਾਰਨ, ਦੂਜੇ ਪਾਸੇ ਕਿਸਾਨ ਆਪਣੀ ਮੂਵਮੈਂਟ ਨੂੰ ਫੈਲਾਉਣ, ਔਰ ਤੀਜਾ ਜਿਹੜੀਆਂ ਟ੍ਰੇਡ ਯੂਨੀਅਨਾਂ ਚੁੱਪ ਕਰਕੇ ਅਜੇ ਤੱਕ ਬੈਠੀਆਂ, ਉਹਨਾਂ ਨੂੰ ਵੀ ਮੈਦਾਨ 'ਚ ਨਿਤਰਨਾ ਚਾਹੀਦਾ, ਉਹਨਾਂ 'ਤੇ ਵੀ ਬਹੁਤ ਵੱਡਾ ਹਮਲਾ ਵਰਤ। ਠੀਕ ਠੀਕ, ਉਹਨਾਂ ਨੇ ਗੱਲਬਾਤ ਤੋਰ ਰਹੀ ਹੈ। ਅਹਿਬਾਬ ਜੀ, ਲਾਸਟ ਕਮੈਂਟ ਤੁਹਾਡਾ ਚਾਹੀਦਾ ਸਰ। ਅੰਦੋਲਨ ਜੀਵੀ ਅਤੇ ਪਰਜੀਵੀ, ਇਹ ਸ਼ਬਦਾਂ ਨਾਲ ਆਮ ਆਦਮੀ ਪਾਰਟੀ ਇਤਫਾਕ ਰੱਖਦੀ ਹੈ? ਸਰ, ਮੈਂ ਕਹਿੰਦਾ ਇੱਥੋਂ ਤਾਂ ਅਸਲੀ ਮਾਨਸਿਕਤਾ ਕਿ ਜਿਹੜਾ ਤੁਹਾਡੇ ਖਿਲਾਫ਼ ਹੈ, ਜਿਵੇਂ ਉਂਟਰਮੈਂਸ਼ਨ ਨਾਜ਼ੀਜ਼ ਇੱਕ ਸ਼ਬਦ ਵਰਤਦੇ ਸੀ ਕਿ ਜਿਹੜਾ ਵਿਅਕਤੀ ਉਹਨਾਂ ਦੇ ਖਿਲਾਫ਼ ਆ ਉਹ ਇਨਸਾਨ ਕਹਾਣ ਦੇ ਬਰਾਬਰ ਨਹੀਂ, ਇਹੋ ਜਿਹਾ ਪ੍ਰਧਾਨ ਮੰਤਰੀ ਨੇ ਮੰਦਭਾਗੇ ਸ਼ਬਦ ਵਰਤੇ ਹੈ, ਉਹਨਾਂ ਨੂੰ ਇਸ ਗੱਲ 'ਤੇ ਸ਼ਰਮਿੰਦਗੀ ਹੋਣੀ ਚਾਹੀਦੀ। ਅਰਵਿੰਦ ਕੇਜਰੀਵਾਲ ਦੀ ਇਸ 'ਤੇ ਕੋਈ ਟਿੱਪਣੀ ਆਈ ਹੈ ਸਰ, ਅੰਦੋਲਨ ਜੀਵੀ ਅਤੇ ਪਰਜੀਵੀ 'ਤੇ? ਸਰ, ਉਹ ਤਾਂ ਵਾਰ ਵਾਰ ਕਹਿ ਰਹੇ ਨੇ। ਨਹੀਂ, ਇਸ 'ਤੇ ਸਪੈਸੀਫਿਕ ਟਿੱਪਣੀ ਆਈ ਹੈ ਸਰ ਉਹਨਾਂ ਦੀ ਜੇ ਇਸ 'ਤੇ? ਸਰ, ਸਰ ਮੈਨੂੰ ਨਹੀਂ ਪਤਾ ਬਾਬ ਜੀ, ਮੈਂ ਤਾਂ ਹੀ ਪੁੱਛਦਾ ਪਿਆ ਸਰ, ਕਿਉਂਕਿ ਅੰਦੋਲਨ ਚੋਂ ਨਿਕਲਿਆ ਸਰ, ਅੰਦੋਲਨ ਚੋਂ ਨਿਕਲਿਆ, ਉਹਨਾਂ ਤੋਂ ਫਟਾਫਟ ਬੋਲਣਾ ਚਾਹੀਦਾ ਸੀਗਾ। ਦੇਖੋ ਸਰ, ਸੰਜੇ ਸਿੰਘ ਤੇ ਦਾ ਸਭ ਤੋਂ ਪਹਿਲਾਂ ਬਿਆਨ ਅਰਵਿੰਦ ਜੀ ਦੀ ਮੈਂ ਸੁਣੀ ਨਹੀਂ, ਮੈਨੂੰ ਨਹੀਂ ਪਤਾ ਸਰ। ਅਰਵਿੰਦ ਕੇਜਰੀਵਾਲ ਅੰਦੋਲਨ ਚੋਂ ਨਿਕਲਿਆ ਸਰ, ਅੰਨਾ ਹੈਰਾਨ ਅੰਦੋਲਨ, ਸ਼ਾਇਦ ਉਦੋਂ ਲੱਗਦਾ ਤੁਸੀਂ ਪਾਰਟੀ ਵਿੱਚ ਸ਼ਾਮਲ ਨਹੀਂ ਸੀਗੇ। ਕੇਪੀ ਜੀ ਭਗਵੰਤ ਮਾਨ ਤੇ ਸੰਜੇ ਸਿੰਘ ਜੀ ਦਾ ਪਾਰਲੀਮੈਂਟ 'ਚ ਬਿਆਨ ਸੀ ਕਿ ਅਸੀਂ ਅੰਦੋਲਨ ਜੀਵੀ ਹਾਂ, ਤੇ ਤੁਸੀਂ ਜਿਹਨਾਂ ਨੂੰ ਪੈਰਾਸਾਈਟ ਕਹਿ ਰਹੇ ਹੋ ਉਹ ਆਪਣੇ ਬੱਚਿਆਂ ਦੇ। ਸਰ, ਤੁਹਾਡੇ ਪਾਰਟੀ ਦੇ ਕੌਮੀ ਕਨਵੀਨਰ ਦਾ ਬਿਆਨ ਹੈ ਜਾਂ ਨਹੀਂ? ਕਿਹਦਾ ਜੀ? ਤੁਹਾਡੇ ਪਾਰਟੀ ਦੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ।
ਅਰਜੀ ਗੁਜ਼ਾਰਾ ਅਰਵਿੰਦ ਕੇਜਰੀਵਾਲ ਦਾ ਕਮੈਂਟ ਹੈਗਾ ਸੀ ਅੰਦੋਲਨ ਜੀਵੀ ਪਰਜੀਵੀ ਤੇ ਜੀ ਮੈਂ ਨਹੀਂ ਸੁਣਿਆ ਪਰ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕਮੈਂਟ ਹੈ ਕਿ ਇਹ ਪੂਰਾ ਦੇਸ਼ ਪੂਰੀ ਦੁਨੀਆ ਉਹ ਇਹਨੂੰ ਵੇਖ ਰਹੀ ਹੈ ਅਤੇ ਨਾ ਸਿਰਫ ਅੱਜ ਦੀ ਦੇਸ਼ ਦੁਨੀਆ ਸਾਡੇ ਇਤਿਹਾਸ ਦੇ ਵਿੱਚ ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਵੀ ਤੁਸੀਂ ਮਹਾਤਮਾ ਗਾਂਧੀ ਦੀ ਗੱਲ ਕਰੋਗੇ ਤਾਂ ਸਾਊਥ ਅਫਰੀਕਾ ਦੇ ਵਿੱਚ ਵੀ ਅੰਦੋਲਨ ਕਰ ਰਹੇ ਸੀ ਚੰਪਾਰਨ ਦੇ ਵਿੱਚ ਵੀ ਕਰ ਰਹੇ ਸੀ ਅਹਿਮਦਾਬਾਦ ਜਾ ਕੇ ਮਜ਼ਦੂਰਾਂ ਵਾਸਤੇ ਵੀ ਲੜ ਰਹੇ ਸੀ ਥਾਂ ਥਾਂ ਜਾ ਕੇ ਗੱਲ ਕਰ ਰਹੇ ਸੀ ਇਸੇ ਤਰ੍ਹਾਂ ਦੇਸ਼ ਦੇ ਕਿੰਨੇ ਹੀ ਲੀਡਰ ਹੋਏ ਹਾਂ ਇਹ ਅਟਗਲ ਹੈ ਕਿ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਦੀ ਵਿਰਾਸਤ ਲੈ ਕੇ ਆਈ ਹੈ ਉਸ RSS ਦੇ ਲੀਡਰਾਂ ਨੇ ਕਦੇ ਅੰਦੋਲਨ ਦੇਸ਼ ਦੀ ਆਜ਼ਾਦੀ ਲੋਕਾਂ ਵਾਸਤੇ ਕੀਤੇ ਨਹੀਂ ਉਹਨਾਂ ਨੇ ਕੀਤੇ ਨੇ ਸਿਰਫ ਸਮਾਜ ਨੂੰ ਲੜਾਉਣ ਦੇ ਅਤੇ ਉਹਨਾਂ ਨੂੰ ਵਿਢਾਉਣ ਦੇ ਨਫ਼ਰਤ ਫੈਲਾਉਣ ਦੇ ਇਸ ਕਰਕੇ ਉਹਨਾਂ ਦੀ ਉਸੇ ਮਾਨਸਿਕਤਾ ਤੋਂ ਇਹ ਗੱਲ ਨਿਕਲ ਕੇ ਆਈ ਹੈ ਇਹ ਤਾਂ ਬਿਲਕੁਲ ਨਿੰਦਨੀ ਹੈ ਹੀ ਹੈ ਜੇ ਕਿਸੇ ਕੋਈ ਨਹੀਂ ਕਹਿੰਦਾ ਹੋ ਸਕਦਾ ਕੋਈ ਮਾਹੌਲ ਨਾ ਬਣਿਆ ਹੋਵੇ ਕੋਈ ਮੌਕਾ ਨਾ ਮਿਲਿਆ ਹੋਵੇ ਜਾਂ ਕੋਈ ਸਪੈਸੀਫਿਕਲੀ ਜ਼ੋਰ ਲਾ ਕੇ ਨਾ ਕਿਹਾ ਹੋਵੇ ਇਹਦੇ ਅੱਡ ਕਾਰਨ ਹੋ ਸਕਦੇ ਨੇ ਪਰ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਬਿਆਨ ਹਲੇ ਸੁਣਿਆ ਨਹੀਂ ਹੋ ਸਕਦਾ ਅਗਰੀਵਾਲ ਸਾਹਿਬ ਦੱਸ ਸਕਣ ਜੇ ਕਿਤੇ ਹੈਗਾ ਤਾਂ ਚਲੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਰਜੀਵ ਗੁਜ਼ਾਰਾ ਤੁਹਾਡਾ ਅਹਿਬਾਬ ਗਰੇਵਾਲ ਤੁਹਾਡਾ ਰਾਣਾ ਬਲਜੀਤ ਸਿੰਘ ਚੱਲ ਤੁਹਾਡਾ ਧੰਨਵਾਦ ਪ੍ਰਸਮਜੀਤ ਸਿੰਘ ਤੁਹਾਡਾ ਧੰਨਵਾਦ ਅਸੀਂ ਬਹੁਤ ਸਾਰੇ ਸਵਾਲ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੇ ਜਵਾਬ ਮਿਲ ਜਾਣ ਸਾਨੂੰ ਪਰ ਇਹਨਾਂ ਦੇ ਵਿਚਾਲੇ ਗੱਲਬਾਤ ਲਈ ਜੇ ਮਾਹੌਲ ਤਿਆਰ ਕਰਨਾ ਤਾਂ ਉਸ ਮਾਹੌਲ ਤਿਆਰ ਕਰਨ ਦੇ ਲਈ ਇੱਕ ਮੰਚ ਤਿਆਰ ਹੋਣਾ ਚਾਹੀਦਾ ਮਹਾਂਪੰਚਾਇਤ ਵਾਲੇ ਮੰਚ ਦੇ ਜ਼ਰੀਏ ਕੋਈ ਗੱਲਬਾਤ ਦਾ ਹੱਲ ਨਿਕਲੇਗਾ ਕੋਈ ਰਾਹ ਨਿਕਲੇਗਾ ਜਾਂ ਪਾਰਲੀਮੈਂਟ ਵਿੱਚੋਂ ਕੋਈ ਰਾਹ ਨਿਕਲੇਗਾ ਜਾਂ ਜਦੋਂ ਇਹ ਸਾਰੇ ਟੇਬਲ 'ਤੇ ਬੈਠਣਗੇ ਉਦੋਂ ਕੋਈ ਰਾਹ ਨਿਕਲੇਗਾ ਪਰ ਇਸ ਸਭ ਦੇ ਵਿਚਾਲੇ ਕੁਝ ਫੇਕ ਚੀਜ਼ਾਂ ਤੁਹਾਡੇ ਆਲੇ ਦੁਆਲੇ ਘੁੰਮ ਰਹੀਆਂ ਉਹਨਾਂ ਤੋਂ ਸੁਚੇਤ ਰਹੋ ਇਹਨਾਂ ਫੇਕ ਚੀਜ਼ਾਂ ਦੇ ਵਿਚਾਲੇ ਬਹੁਤ ਲੀਡਰਾਂ ਦੇ ਬਿਆਨ ਹੈ ਜਿਹੜੇ ਉਹ ਫੇਕ ਟਵੀਟ ਜਾਂ ਫੇਕ ਫੇਸਬੁੱਕ 'ਤੇ ਕਟਿੰਗਸ ਤੁਹਾਡੇ ਆਸ ਪਾਸ ਘੁਮਾਈਆਂ ਜਾ ਰਹੀਆਂ ਕਿ ਤੁਹਾਨੂੰ ਸਮਝ ਨਾ ਆਵੇ ਕਿ ਅੰਦੋਲਨ ਕਿਹੜੇ ਪਾਸੇ ਜਾ ਰਿਹਾ ਅਤੇ ਸਰਕਾਰ ਕਿੱਥੇ ਖੜੀ ਹੈ ਇਸ ਲਈ ਉਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ ਕਰੋ ਕਿਸਾਨਾਂ ਨੂੰ ਸਰਕਾਰ ਦਾ ਸੱਦਾ ਕਦੋਂ ਜਦੋਂ ਸੱਦਾ ਮਿਲੇਗਾ ਅਸੀਂ ਦੁਬਾਰਾ ਆ ਜਾਵਾਂਗੇ ਬਹੁਤ ਧੰਨਵਾਦ